Hanji. Okay, I think I'm live. Oh God, this phone. Sorry, guys. I'm gonna have loads of calls in the evening now. Nothing. I'm just trying to set it up live. Let me see if this one can go live as well. Okay, I'm fine. Sorry, guys. I'm trying to go live on Facebook as well. I gave up on Facebook. I just couldn't get on a Facebook thing. Hanji. Sorry, I'm having so many messages and everything in between. GBP USD, I think a dollar is going to be a bit more stronger. So depend ਕਰਦਾ ਹੁਣ ਬੈਂਕ ਆਫ ਇੰਗਲੈਂਡ ਜਿਹੜੀ ਇਹਨਾਂ ਦਾ ਇੰਟਰਸਟ ਰੇਟ ਆ ਇਸ ਵਾਰ ਇਹਨਾਂ ਦਾ ਕਿੰਨਾ ਹੁੰਦਾ ਆ are they going for 0.50 or are they going for less or are they going for 0.75 ਸੋ ਉਹ ਤੇ ਡਿਪੈਂਡ ਕਰਦਾ ਆ ਪਰ ਲੌਂਗ ਟਰਮ ਜਿਹੜਾ ਆ ਡਾਲਰ ਇਜ਼ ਸਟਰੋਂਗਰ ਪਰ ਜਿਹੜਾ 120 ਇਜ਼ ਵਨ ਆਫ ਦਾ ਵੈਰੀ ਸਟਰੋਂਗ ਰੈਜ਼ਿਸਟੈਂਸ ਡਾਲਰ ਤੇ ਪਾਉਂਡ ਦੇ ਵਿੱਚ ਸੋ ਜੇ ਤਾਂ ਇੰਗਲੈਂਡ ਵਧੀਆ ਪਰਫਾਰਮ ਕਰਦਾ ਆ ਆਉਣ ਵਾਲੇ ਟਾਈਮ ਦੇ ਵਿੱਚ ਇਕਨੋਮੀ ਐਂਡ ਐਵਰੀਥਿੰਗ ਸੋ ਇਟ ਆਲ ਡਿਪੈਂਡ ਔਨ ਕਿਹੜਾ ਇਨਫਲੇਸ਼ਨ ਨੂੰ ਕੰਟਰੋਲ ਕਰਦਾ ਪਹਿਲਾਂ ਕਿਹਦੀ ਇਕਨੋਮੀ ਪਹਿਲਾਂ ਰਿਕਵਰੀ ਮੋਡ 'ਚ ਆਉਂਦੀ ਆ ਇਨਫਲੇਸ਼ਨ 'ਚੋਂ ਬਾਹਰ ਆਉਂਦੀ ਆ ਨੈਗੇਟਿਵ ਜਿਹੜੀ ਉਹਦੀ ਟੈਰੀਟਰੀ ਆ ਉਹਦੇ 'ਚੋਂ ਬਾਹਰ ਆਉਂਦੀ ਆ ਸੋ ਇਟ ਆਲ ਡਿਪੈਂਡ ਔਨ ਪਰ ਲੌਂਗ ਟਰਮ ਸ਼ਾਰਟ ਟਰਮ ਡਾਲਰ ਇਜ਼ ਸਟਿਲ ਸਟਰੋਂਗ ਬੁਲਿਸ਼ ਕਦੋਂ ਹੋਣੀ ਆ ਇਟ ਵਿਲ ਬੀ ਵੈਰੀ ਹਾਰਡ ਐਟ ਦਾ ਮੋਮੈਂਟ ਹੱਲੇ ਨਹੀਂ ਕੋਈ ਚਾਂਸ ਹੈਗਾ ਮਾਰਕੀਟ ਦਾ ਬੁਲਿਸ਼ ਹੋਣ ਦਾ ਹਾਂ ਸ਼ਾਰਟ ਟਰਮ ਜਿੱਦਾਂ ਹੁਣ ਆਪਾਂ ਨੂੰ ਲਾਸਟ ਵੀਕ ਹੋਈ ਸੀ 3-4 ਦਿਨ ਬਹੁਤ ਸੋਹਣੇ ਰਹੇ ਸੀ ਮਾਰਕੀਟ ਦੇ ਵਿੱਚ ਏਦਾਂ ਆਪਾਂ ਨੂੰ ਹੁਣ ਚਾਂਸ ਮਿਲਿਆ ਕਰਨੇ ਆ ਬੁਲਿਸ਼ ਤੇ ਰਾਤੋਂ ਰਾਤ ਲਾਸਟ ਨਾਈਟ ਸਾਰੀ ਮਾਰਕੀਟ ਥੱਲੇ ਡਿੱਪ ਪਈ ਬਿਕਾਜ਼ ਆਫ ਦਾ ਲੋਅਰ ਕੰਜ਼ਿਊਮਰ ਕੌਨਫੀਡੈਂਸ ਨਾ ਤੇ ਜਦੋਂ ਕੰਜ਼ਿਊਮਰ ਕੌਨਫੀਡੈਂਸ ਲੋਅਰ ਹੋ ਜਾਂਦਾ ਇਹਦਾ ਮਤਲਬ ਕਿ ਕੋਈ ਟਰਸਟ ਨਹੀਂ ਕਰਦਾ ਕਿ ਇਕਨੋਮੀ ਕਿੱਦਾਂ ਆ ਜਾਂ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਏਗਾ ਇਕਨੋਮੀ ਲਈ ਸੋ ਪੀਪਲ ਸਟਾਪ ਪਰਚੇਜ਼ਿੰਗ ਥਿੰਗਸ ਜਾਂ ਐਕਸਪੈਂਸਿਵ ਚੀਜ਼ਾਂ ਬਾਏ ਕਰਨੀਆਂ ਬੰਦ ਕਰ ਦਿੰਦੇ ਆ ਜਾਂ
ਜਿੱਥੇ ਉਹ ਖਰਚਾ ਬਚਾ ਸਕਦੇ ਹੋ। ਸੋ ਰਿਸੈਸ਼ਨ ਦੇ ਨਾਲ ਇਹ ਇੱਦਾਂ ਬਹੁਤ ਹੋ ਗਿਆ ਆ। ਸੋ ਇਸ ਕਰਕੇ ਹਲੇ ਜਿਹੜੇ ਇਹਦਾ ਸ਼ਾਰਟ ਟਰਮ ਦੇ ਵਿੱਚ ਹੀ ਜਿਹੜੀ ਲਿਟਲ ਬਿਟ ਆਫ ਜਿਹੜੀ ਮੂਵਮੈਂਟ ਆ ਉਹਦੇ 'ਚ ਪੈਸਾ ਬਣਾ ਸਕਦੇ ਆ। ਡਿਪਰੈਸ਼ਨ ਵੀ ਸੇਮ ਹੀ ਆ। ਯੂ ਕੈਨ ਆਈਦਰ ਕਾਲ ਇਟ ਇਨਫਲੇਸ਼ਨ, ਡਿਪਰੈਸ਼ਨ, ਸੇਮ ਥਿੰਗ। ਕਿਉਂਕਿ ਇਨਫਲੇਸ਼ਨ ਦੇ ਨਾਲ ਇਨਕਮ ਘਟਦੀ ਆ, ਇਨਕਮ ਘਟਣ ਨਾਲ ਤੁਹਾਡੇ ਖਰਚੇ ਵੱਧ ਜਾਂਦੇ ਆ। ਸੇਮ ਮਨੀ ਯੂ ਕੈਨ ਬਾਏ ਲੈਸ ਥਿੰਗਸ ਨਾਓ, ਸੋ ਉਹ ਡਿਪਰੈਸ਼ਨ ਹੋ ਜਾਂਦਾ ਬੰਦਿਆਂ ਨੂੰ। ਸੋ ਇਟਸ ਆਲ ਕਨੈਕਟਡ। ਆਇਲ, ਓਕੇ, ਆਈ ਥਿੰਕ ਇਹਨਾਂ ਦੀ ਇਰਾਨ ਦੇ ਨਾਲ ਗੱਲਬਾਤ ਹੋਣੀ ਹੈ ਇਸ ਵੀਕ। ਆਮ ਨੋਟ ਸ਼ੋਰ, ਆਈ ਥਿੰਕ ਕੱਲ ਨੂੰ ਆ ਜਾਂ ਪਰਸੋਂ ਨੂੰ ਆ। ਉਹਦੇ ਤੇ ਡਿਪੈਂਡ ਕਰਦਾ ਆ। ਪਲੱਸ ਜਿਹੜਾ ਪਰਸੋਂ ਜਿਹੜੀ ਪ੍ਰਾਈਜ਼ਾਂ ਵਧੀਆਂ ਸੀ ਤੇਲ ਦੀਆਂ, ਉਹ ਸਿਰਫ ਜਿਹੜਾ ਈਜਿਪਟ ਦੇ ਵਿੱਚ ਜਿਹੜੇ ਦੰਗੇ ਦੁੰਗੇ ਜਿਹੇ ਹੋਏ ਸੀਗੇ ਉਹਨਾਂ ਦੇ, ਉਹਦੇ ਨਾਲ ਹੋ ਗਿਆ ਸੀ ਕਿ ਸ਼ਾਇਦ, ਕਿਉਂਕਿ ਈਜਿਪਟ ਕਾਫੀ ਸਪਲਾਈ ਕਰਦਾ ਹੈ ਓਪੈਕ ਦੇ ਵਿੱਚ ਤੇਲ ਦੀ, ਤੇ ਉਹਦੇ ਕਰਕੇ ਮਾਰਕੀਟ ਨੂੰ ਲੱਗਾ ਸੀਗਾ ਕਿ ਇਟ ਮਾਈਟ ਸਟਾਪ ਪ੍ਰੋਡਿਊਸਿੰਗ ਆਇਲ, ਜਾਂ ਆਇਲ ਦੀ ਸਪਲਾਈ ਤੇ ਫਰਕ ਪਊਗਾ। ਸੋ ਇਸ ਕਰਕੇ ਪ੍ਰਾਈਜ਼ਾਂ ਵੱਧ ਗਈਆਂ ਸੀ। ਪਰ ਮੇਰੇ ਹਿਸਾਬ ਨਾਲ ਹੁਣ ਪ੍ਰਾਈਜ਼ਾਂ ਡਿੱਗਣੀਆਂ ਚਾਹੀਦੀਆਂ ਇੱਥੋਂ, ਇਸ ਲੈਵਲ ਤੋਂ ਥੋੜੇ ਜਿਹਾ ਥੱਲੇ। ਤੇ ਜੇ ਤਾਂ ਇਰਾਨ ਦੀ ਗੱਲ ਥਰੂ ਹੋ ਗਈ, ਆਲ ਡਿਪੈਂਡ ਔਨ ਈਵਨ ਅਪਰੋਚਿੰਗ ਟੂ ਇਰਾਨ ਟਾਕਸ। ਜਦੋਂ ਆਪਾਂ ਨੂੰ ਪਤਾ ਲੱਗਣਾ ਕਨਫਰਮ ਹੋਣੀ ਕਿ ਆਹ ਮੀਟਿੰਗ ਆ, ਨਿਊਜ਼ ਦੇ ਵਿੱਚ ਆ ਗਿਆ ਕਿ ਇਰਾਨ ਦੀ ਮੀਟਿੰਗ ਅੱਜ ਆ, ਯੂਰਪ ਦੀ ਜਾਂ ਕੱਲ ਨੂੰ ਆ, exactly I think same day we will see big drop in oil as well, with the fear of Iran coming on board producing more oil. US ਮਾਰਕੀਟ ਲਈ ਬ੍ਰੋਕਰ ਯਾਰ ਮੈਂ ਵੀ ਲੱਭਦਾ ਪਿਆ ਆ। ਟੂ ਬੀ ਓਨੈਸਟ ਮੈਂ ਇੱਕ ਬ੍ਰੋਕਰ ਲੱਭਿਆ ਆ, ਪਰ ਉਹ ਬਿਕੋਜ਼ ਮੇਰੀ ਆਦਤ ਇਹ ਆ ਕਿ ਮੈਂ ਅੱਜ ਜਸਟ ਕਾਂਟ ਟੈਲ ਯੂ ਕਿ ਉਹ ਆਹ ਬ੍ਰੋਕਰ ਵਧੀਆ, ਆਹ ਬ੍ਰੋਕਰ ਵਧੀਆ। ਬਿਕੋਜ਼ ਮੈਂ ਟਰਾਈ ਕਰਦਾ ਹੁੰਦਾ ਕਿ ਮੈਂ ਪਹਿਲਾਂ ਆਪ ਯੂਜ਼ ਕਰਕੇ ਦੇਖਾਂ, ਟਰਾਈ ਕਰਾਂ ਉਹਨਾਂ ਦੀ ਕਸਟਮਰ ਸਰਵਿਸ ਕਿੱਦਾਂ ਦੀ ਆ, ਰਿਸਪੌਂਸ ਟਾਈਮ ਕਿੱਦਾਂ ਦਾ ਆ, ਉਹਨਾਂ ਦਾ ਸੌਫਟਵੇਅਰ ਕਿੱਦਾਂ ਕੰਮ ਕਰਦਾ ਆ, ਰਜਿਸਟ੍ਰੇਸ਼ਨ ਪ੍ਰੋਸੈਸ ਕੀ ਆ, ਸਾਰਾ ਕੁਛ। ਤਾਂ ਕਿ ਜਿੱਦਾਂ ਹੁਣ ਮੈਂ ਜੇ ਕਿਸੇ ਨੂੰ ਰਿਕਮੈਂਡ ਕਰਾਂ, ਆਈ ਨੈਵਰ ਰਿਕਮੈਂਡ ਐਨੀਥਿੰਗ ਜਿੰਨਾ ਚਿਰ ਮੈਂ ਉਹ ਚੀਜ਼ ਆਪ ਨਾਲ ਯੂਜ਼ ਕੀਤੀ ਹੋਵੇ। ਸੋ ਆਮ ਟੈਸਟਿੰਗ 1 or 2 ਜਿਹੜੇ ਹੋਰ ਕੰਟਰੀਆਂ ਦੇ ਟ੍ਰੇਡਿੰਗ ਪਲੇਟਫਾਰਮਸ ਆ, ਜਿਹੜੇ ਮੈਂ ਕੱਲ ਨੂੰ ਆਈ ਵੁੱਡ ਟਰਾਈ ਟੂ ਗੈਟ ਪੁੱਟ ਐਵਰੀਥਿੰਗ ਟੁਗੇਦਰ ਟੁਮਾਰੋ। ਤੇ USA ਦਾ ਆਮ ਟਰਾਈਂਗ ਰੀਅਲੀ ਮਾਈ ਬੈਸਟ ਇਸ ਵੀਕ। ਮੈਂ ਲਾਸਟ ਵੀਕ ਮੈਨੂੰ ਉਮੀਦ ਸੀਗੀ ਕਿ ਉਹ ਰਿਪਲਾਈ ਕਰੂਗੇ, ਪਰ ਆਈ ਹੈਵਨਟ ਹੈਡ ਐਨੀ ਰਿਪਲਾਈ ਫਰੋਮ ਦ ਕੰਪਨੀ। ਸੋ ਦੈਟ ਸ਼ੋਜ਼ ਕਿ ਕੰਪਨੀ ਇਜ਼ ਨੋਟ ਸੀਰੀਅਸ ਅਬਾਊਟ देयर ਕਸਟਮਰਸ ਹੈ ਨਾ। ਤੇ I don't think so I would recommend any company that's not taking customers seriously. So website, you can go on a Bloomberg ਦੇ ਜਿਹੜਾ Bloomberg ਦਾ YouTube channel ਆ, they show most of the things live. Otherwise you can go on TikTok ਦੇ sorry Twitter ਦੇ ਉੱਤੇ ਜਾ ਕੇ, you can go on Twitter ਦੇ ਉੱਤੇ ਜਾ ਕੇ ਤੁਸੀਂ ਉਹ ਜਿਹੜੀ ਵੀ ਚੀਜ਼ ਜਿੱਦਾਂ OPEC ਦੀ ਮੀਟਿੰਗ ਹੈ, ਜਸਟ ਸਰਚ OPEC ਮੀਟਿੰਗ, ਤੁਹਾਨੂੰ ਲਾਈਵ ਟਵੀਟਸ ਆਉਣੀਆਂ ਹਰੇਕ ਚੀਜ਼ ਦੀਆਂ। ਈਵਨ those updates are more quicker than the actually watching the live videos. ਸੋ ਤੁਹਾਨੂੰ ਨਾਲੇ ਕਲੀਅਰੈਂਸ ਮਿਲਦੀ ਰਹਿੰਦੀ ਕਿ ਕੀ ਗੱਲ ਕਰਦੇ ਪਏ, ਕੀ ਗੱਲ ਹੋ ਰਹੀ ਆ। So Twitter and Bloomberg are the two best places to watch live events. Bitcoin, I think at the moment all market, all Bitcoin ਹਲੇ ਬਹੁਤ ਟਾਈਮ ਲੱਗਣਾ ਆ all time high ਦੇਖਣ ਨੂੰ ਇਸ ਵਾਰ। ਮਾਰਕੀਟ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਆ, ਇਨਫਲੇਸ਼ਨ ਬਹੁਤ ਜ਼ਿਆਦਾ ਇਨਫਲੇਸ਼ਨ ਆ, ਮੀਨਸ 2 ਫਿਗਰ ਦੀ ਇਨਫਲੇਸ਼ਨ ਦੇਖ ਲਈ ਤਾਂ ਲਾਈਕ ਦੈਟਸ ਦ ਵਰਸਟ ਥਿੰਗ ਵੀ ਗੋਇੰਗ ਟੂ ਸੀ ਵਾਈਲ ਇਨ ਆਵਰ ਜਨਰੇਸ਼ਨ, ਇਸ ਆਪਣੀ ਇਸ ਲਿਵਿੰਗ ਦੇ ਵਿੱਚ। ਸੋ ਇਹ ਚੀਜ਼ ਬਹੁਤ ਧਿਆਨ ਦੇ ਨਾਲ ਸੋਚਣ ਦੀ ਲੋੜ ਆ ਹੁਣ ਇਹ, ਕਿ ਜਦੋਂ ਵੀ ਸਾਨੂੰ ਮਾਰਕੀਟ ਦੇ ਵਿੱਚ ਪੋਜ਼ਿਟਿਵ ਨਿਊਜ਼ ਮਿਲਣੀ ਆ, ਉਹ ਥੋੜੇ ਦਿਨ ਹੀ ਲਾਸਟ ਕਰਿਆ ਕਰਨੀ। ਹੁਣ ਇਟਸ ਨੋਟ ਲਾਈਕ ਵੀ ਗੋਇੰਗ ਫॉर ਮੰਥਸ, ਲਗਾਤਾਰ 2-3 ਮਹੀਨੇ continuous positive momentum। ਤੇ ਸੋ ਉਹ ਸਾਰਾ ਹੀ ਡਿਪੈਂਡ ਇਸ ਚੀਜ਼ ਤੇ ਕਰਦਾ ਆ ਹੁਣ, ਕਿ ਜਦੋਂ ਸਾਨੂੰ ਇਨਫਲੇਸ਼ਨ ਦੀਆਂ ਫਿਗਰਸ ਵੱਧ ਗਈਆਂ, ਦੈਨ ਸਾਨੂੰ ਇੰਟਰਸਟ ਰੇਟ ਦਾ ਫੀਅਰ ਹੋ ਗਿਆ। ਪਰ ਹੁਣ ਥੋੜਾ ਜਿਹਾ ਮਾਰਕੀਟ ਯੂਜ਼ ਟੂ ਹੋ ਗਈ ਕਿ ਇੰਟਰਸਟ ਰੇਟ ਕਿੰਨਾ ਕੁ ਵੱਧ ਸਕਦਾ ਆ, ਇਨਫਲੇਸ਼ਨ ਦੀਆਂ ਫਿਗਰਸ ਐਕਸਪੈਕਟਡ ਕਿੰਨੀਆਂ ਕੁ ਆ ਸਕਦੀਆਂ ਆ, ਬਿਕੋਜ਼ ਵੀ ਆਲ ਐਕਸਪੈਕਟਿੰਗ ਫਿਗਰਸ ਟੂ ਗੋ ਹਾਈ। ਸੋ ਉਹਦੇ ਕਰਕੇ ਮਾਰਕੀਟ ਨੂੰ ਬਹੁਤ ਵੱਡਾ ਸ਼ੌਕ ਤਾਂ ਨਹੀਂ ਲੱਗੂਗਾ, ਪਰ ਜਿੰਨੀ ਵੀ ਰਿਕਵਰੀ ਹੋਈ ਹੋਊਗੀ ਇਟ ਵਿਲ ਗੋ ਬੈਕ। ਹੁਣ ਜਿੰਨੀ ਵੀ ਲਾਸਟ ਵੀਕ ਤੱਕ ਦੀ ਰਿਕਵਰੀ ਹੋਈ ਸੀ, ਅੱਜ ਮੋਸਟ ਆਫ ਦ ਰਿਕਵਰੀਜ਼ ਗੋਨ ਡਾਊਨ, ਐਂਡ ਨਾਟ ਲਾਈਕ ਕੰਪਲੀਟਲੀ, ਪਰ 1-2% ਮਾਰਕੀਟ ਡਾਊਨ। ਐਂਡ ਦੈਨ ਹੁਣ ਜਿਹੜੇ ਇੱਥੋਂ ਵਾਪਸ ਰਿਕਵਰੀ ਵਾਪਸ ਹੋਊਗੀ, we make money with that। ਐਂਡ ਜਦੋਂ ਕੋਈ ਹੋਰ ਇਵੈਂਟ ਆਉਣ ਵਾਲਾ tomorrow is important as well, ਕੱਲ ਵੀ ਇੰਪੋਰਟੈਂਟ ਇਕਨੋਮਿਕ ਇਵੈਂਟ ਆ, ਮੈਂ ਤੁਹਾਨੂੰ ਦੱਸ ਵੀ ਦਿੰਦਾ ਆ।
ਸੋ ਇਟ ਆਲ ਡਿਪੈਂਡ ਔਨ ਮਾਰਕੀਟ ਇਕਨੋਮਿਕ ਇਵੈਂਟਸ ਤੇ ਤੁਸੀਂ ਕਿੰਨਾ ਉਹਨੂੰ ਇਕਨੋਮਿਕ ਇਵੈਂਟਸ ਨੂੰ ਫੋਲੋ ਕਰਦੇ ਆ ਨੇੜਿਓਂ। ਇਟਸ ਵੈਰੀ ਇੰਪੋਰਟੈਂਟ। ਸੋ ਕੱਲ ਨੂੰ ਨਿਊਜ਼ੀਲੈਂਡ ਤੋਂ ਸਟਾਰਟ ਹੋਣੀ ਆ ਬਿਜ਼ਨਸ ਕੌਨਫੀਡੈਂਸ ਆ ਉਹਨਾਂ ਦੇ ਇਵੈਂਟ। ਵੈਲ ਥੋੜੇ ਘੰਟਿਆਂ ਬਾਅਦ ਹੀ, ਹੁਣ 2:30 ਵਜੇ 2 ਵਜੇ ਨਿਊਜ਼ੀਲੈਂਡ ਦੇ ਟਾਈਮ ਦੇ ਹਿਸਾਬ ਨਾਲ, ਯੂਕੇ ਦੇ ਸਵੇਰ ਦੇ 2 ਵਜੇ ਦੇ ਹਿਸਾਬ ਨਾਲ, ਸੌਰੀ ਬਾਕੀ ਹਿਸਾਬ ਲਾ ਲਿਓ ਆਪੇ ਨਿਊਜ਼ੀਲੈਂਡ ਦਾ। ਫਿਰ ਚਾਈਨਾ ਦੇ ਆ, ਉਹ ਚਾਈਨਾ ਦਾ ਕੰਪੋਜ਼ਿਟ PMI ਇੰਡੈਕਸ ਹੋਣਾ ਆ, ਮੈਨੂਫੈਕਚਰਿੰਗ PMI ਇੰਡੈਕਸ ਹੋਣਾ ਆ। ਦੈਟ ਕੈਨ ਪੁਸ਼ ਮਾਰਕੀਟ ਇਨਟੂ ਪੋਜ਼ਿਟਿਵ ਟੈਰੀਟਰੀ, ਜਿਹੜਾ ਚਾਈਨਾ ਦਾ PMI ਇੰਡੈਕਸ ਆ। ਕਿਉਂਕਿ ਜੇ ਚਾਈਨਾ ਦੀ ਮੈਨੂਫੈਕਚਰਿੰਗ ਤੇਜ਼ ਹੋ ਗਈ ਹੋਈ ਪਹਿਲਾਂ ਨਾਲੋਂ, ਕਿਉਂਕਿ ਚਾਈਨਾ ਬਹੁਤ ਸਟਰਗਲ ਕਰ ਰਿਹਾ ਸੀ ਮੈਨੂਫੈਕਚਰਿੰਗ ਦੇ ਵਿੱਚ। ਰੀਸੈਂਟਲੀ ਬੀਜਿੰਗ ਦਾ ਜਿਹੜਾ ਲੋਕਡਾਊਨ ਲੱਗਾ ਸੀ ਉਹਦੇ ਨਾਲ ਮੈਨੂਫੈਕਚਰਿੰਗ ਤੇ ਬਹੁਤ ਫਰਕ ਪਿਆ। ਸੋ ਜੇ ਚਾਈਨਾ ਦਾ ਇੰਡੈਕਸ ਪੋਜ਼ਿਟਿਵ ਆਇਆ, that can help Asian market to move forward, and I think ਉਹੀ momentum Asian market that can come into the European market, ਪਰ it won't pass over to US market I'm sure, because USA ਦੇ ਕੱਲ ਨੂੰ ਕਾਫੀ ਵੱਡੇ ਇੰਡੈਕਸਿਸ, ਕੱਲ ਕਾਫੀ ਵੱਡੀਆਂ ਫਿਗਰਸ ਆ ਰਹੀਆਂ ਆ। ਐਂਡ ਕੱਲ ਨੂੰ ਇੰਗਲੈਂਡ ਦਾ 7 ਵਜੇ ਸਵੇਰ ਨੂੰ ਜਿਹੜੇ ਐਕਟੀਵਿਟੀਜ਼ ਹੋ ਰਹੀਆਂ ਬਿਜ਼ਨਸ ਇਨਵੈਸਟਮੈਂਟਸ, ਉਹਦੀਆਂ ਫਿਗਰਸ ਹੋਣੀਆਂ ਆ। ਸੋ ਕਰੰਟ ਅਕਾਊਂਟ, GDP, ਸੋ ਕੱਲ ਨੂੰ ਪਤਾ ਲੱਗੇਗਾ ਕਿ ਇੰਗਲੈਂਡ ਦਾ ਰਿਸੈਸ਼ਨ ਜਿਹੜਾ ਆ ਕਿੰਨਾ ਕੁ ਡੀਪ ਜਾ ਸਕਦਾ ਆ, GDP ਕਿੱਧਰ ਨੂੰ ਜਾ ਰਹੀ ਆ। obviously it's expected to go into negative territory, ਜਾਂ not in negative territory in minus, but it will be like less than ਜਿੰਨੀ ਉਹਦੀ ਗਰੋਥ ਹੋ ਸਕਦੀ ਸੀ ਇੰਗਲੈਂਡ ਦੀ। ਸੋ ਇਟਸ ਨੋਟ ਐਕਸਪੈਕਟਡ। ਤੇ ਜੇ ਇਦਾਂ ਰੈਡ ਫਿਗਰਸ ਆਈਆਂ, then obviously it will affect the pound, definitely it will weaken the pound actually। ਪਰ ਹੁਣ ਮੈਂ ਕਿਹਾ ਆ ਵੀ ਪਾਉਂਡ ਵੀਕਰ ਹੋ ਸਕਦਾ, ਪਰ ਇਟ ਕੈਨ ਅਫੈਕਟ ਅਨਦਰ ਵੇ ਐਜ਼ ਵੈਲ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜੇ ਸੈਂਟੀਮੈਂਟਲ ਟ੍ਰੇਡਰ ਹੁੰਦੇ ਆ, ਇਟ ਆਲ ਡਿਪੈਂਡ ਔਨ them, they can think other way as well, they can think ਕਿ ਹਾਂ ਫਿਗਰਸ ਰਿਸੈਸ਼ਨ ਆ ਗਿਆ ਆ ਜਾਂ ਰਿਸੈਸ਼ਨ ਆ ਰਿਹਾ ਆ, GDP ਫਿਗਰਸ ਡਾਊਨ ਚਲ ਗਈਆਂ ਕਾਫੀ। ਸੋ ਉਹ ਏਦਾਂ ਸੋਚਦਾ ਕਿ ਹੋ ਸਕਦਾ ਕਿ ਬੈਂਕ ਆਫ ਇੰਗਲੈਂਡ ਹੁਣ ਇੰਟਰਸਟ ਜ਼ਿਆਦਾ ਵਧਾ ਦੇਣ। they might go 0.75 this time rather than going 0.25, ਜਿਹੜਾ ਉਹਨਾਂ ਨੇ normally ਪਹਿਲਾਂ ਅਪਲਾਈ ਕੀਤਾ ਸੀ। ਪਰ ਹੁਣ ਬੈਂਕ ਆਫ ਇੰਗਲੈਂਡ ਕਾਫੀ ਅਗਰੈਸਿਵ ਆ। I think they will put 50 or 75 points interest increase this time। ਸੋ ਜੇ ਇਦਾਂ ਹੋਇਆ, it can make the pound stronger। ਸੋ ਇਹ ਡਿਪੈਂਡ ਕਰਦਾ ਹੁੰਦਾ ਕਿ ਉਹ ਸੈਂਟੀਮੈਂਟਸ ਜਿਹੜੇ ਆ ਉਸ ਟਾਈਮ ਦੇ ਉੱਤੇ ਮਾਰਕੀਟ ਦੇ ਵਿੱਚ ਕਿੱਦਾਂ ਦੇ ਹਾਵੀ ਹੁੰਦੇ ਆ। ਟੈਕਨੀਕਲ ਐਸਪੈਕਟਸ ਹਾਵੀ ਹੁੰਦੇ ਆ, ਫੰਡਾਮੈਂਟਲ ਐਸਪੈਕਟਸ ਹਾਵੀ ਹੁੰਦੇ ਆ, ਜਾਂ ਸੈਂਟੀਮੈਂਟਲ। ਸੋ ਇਟ ਆਲ ਡਿਪੈਂਡ ਔਨ ਦ ਮੈਜੋਰਿਟੀ ਆਫ ਦੋਸ ਟ੍ਰੇਡਰਸ ਜਿਹੜੇ ਮਾਰਕੀਟ ਨੂੰ ਮੂਵ ਕਰਦੇ ਆ। ਉਹ ਤੋਂ ਇਲਾਵਾ ਜਰਮਨ ਦਾ ਇੰਪੋਰਟ ਪ੍ਰਾਈਸ ਇੰਡੈਕਸ ਆ, ਇਟਸ ਨੋਟ ਇੰਪੋਰਟੈਂਟ। ਹਾਂ, ਜਰਮਨ ਦੀ ਰਿਟੇਲ ਸੇਲਸ ਹੋਣੀਆਂ, ਸੋ ਦੈਟਸ ਇੰਪੋਰਟੈਂਟ। 7 ਵਜੇ ਆ ਉਹ ਵੀ। ਸਵਿਟਜ਼ਰਲੈਂਡ ਦੀਆਂ ਰਿਟੇਲ ਸੇਲਸ ਹੋਣੀਆਂ ਆ, ਸੋ ਦੈਟਸ not very important but still important। French consumer spending, so that's important event ਕੱਲ ਨੂੰ। ਸੋ ਕੱਲ ਨੂੰ ਬਹੁਤ ਇੰਪੋਰਟੈਂਟ ਇਵੈਂਟਸ ਆ। ਫਿਰ ਜਰਮਨ ਦਾ ਅਨਐਮਪਲੋਇਮੈਂਟ ਚੇਂਜ ਆਉਣਾ ਆ 8.55 ਤੇ ਯੂਕੇ ਦੇ ਹਿਸਾਬ ਨਾਲ। It's really huge tomorrow। Let me put the filters on ਤਾਂ ਕਿ ਮੈਨੂੰ ਸਿਰਫ ਥੋੜੇ ਇਵੈਂਟ ਹੀ ਪਤਾ ਲੱਗਣ। I don't need to see all the events। Yeah, ਸੋ ਕੱਲ ਨੂੰ ਫਿਰ ਇਟਲੀ ਦਾ 10 year ਜਿਹੜਾ BTP auction ਆ ਉਹਦੀ ਆਉਣੀ ਆ। OPEC ਮੀਟਿੰਗ ਕੱਲ ਨੂੰ ਆ। what time it will be, it depend on, I think normally ਇਹ ਦੁਪਹਿਰ ਕੁ ਨੂੰ ਹੁੰਦੀ ਆ, 2-3 ਯੂਕੇ ਦੇ ਹਿਸਾਬ ਨਾਲ, 4 ਵਜੇ ਦੇ ਹਿਸਾਬ ਨਾਲ ਕਈ ਵਾਰ। ਸੋ ਵੀ ਨੋ 100% ਸ਼ੋਰ, ਪਰ ਇਕਨੋਮਿਕ ਕੈਲੰਡਰ ਦੇ ਹਿਸਾਬ ਨਾਲ ਉਹਨਾਂ ਨੇ ਮਾਰਨਿੰਗ ਚ ਪਾਈ ਹੋਈ ਆ 10 ਵਜੇ ਤੋਂ 1 ਵਜੇ ਦੇ ਵਿੱਚ। ਸੋ ਇਟ ਕੁਡ ਬੀ ਐਨੀ ਟਾਈਮ ਬਿਟਵੀਨ ਦੈਟ ਟਾਈਮ। ਸੋ OPEC ਦੀ ਮੀਟਿੰਗ ਬਹੁਤ ਇੰਪੋਰਟੈਂਟ ਆ ਟੂ ਡਾਇਰੈਕਟ ਫਿਊਲ ਪ੍ਰਾਈਸਿਸ, ਕਿ ਫਿਊਲ ਪ੍ਰਾਈਸਿਸ ਕਿੱਧਰ ਨੂੰ ਜਾ ਰਹੀਆਂ ਆ। ਉਹ ਤੋਂ ਇਲਾਵਾ ਜਰਮਨ ਦਾ CPI ਇੰਡੈਕਸ ਆ ਰਿਹਾ ਆ 1 ਵਜੇ। ਫਿਰ ਬ੍ਰਾਜ਼ੀਲ ਦੀ ਅਨਐਮਪਲੋਇਮੈਂਟ ਆ, US ਦੀ। ਸੋ ਦੁਪਹਿਰ ਨੂੰ 1:30 ਵਜੇ USA ਦੇ ਇਵੈਂਟ ਆ। ਸੋ ਆਮ ਗੋਨਾ ਰਿਪੀਟ ਕਿਹੜੇ ਆ। ਕੋਰ PCE ਪ੍ਰਾਈਸ ਇੰਡੈਕਸ 0 year on year ਤੇ month on month। ਜੋਬਲੈਸ ਕਲੇਮਸ, ਜਿਹੜਾ ਸਾਰਿਆਂ ਨੂੰ ਵੱਡਾ ਇਵੈਂਟ ਹੁੰਦਾ US ਇਕਨੋਮੀ ਦਾ।
ਜੋਬਲੈਸ ਕਲੇਮ ਦੇਖਣ ਵਾਲੇ ਆ ਕੱਲ ਨੂੰ। ਕੋਰ PCE ਪ੍ਰਾਈਸ ਇੰਡੈਕਸ ਮੰਥ ਔਨ ਮੰਥ ਉਹ ਦੇਖਣ ਵਾਲਾ ਆ। ਉਹ ਤੋਂ ਇਲਾਵਾ PCE ਪ੍ਰਾਈਸ ਇੰਡੈਕਸ ਪਰਸਨਲ ਸਪੈਂਡਿੰਗ ਆ। ਆਈ ਥਿੰਕ ਦੋ ਜਿਹੜੇ ਵੱਡੇ ਇਵੈਂਟ ਆ ਜੋਬਲੈਸ ਕਲੇਮਸ ਤੇ PCE ਪ੍ਰਾਈਸ ਇੰਡੈਕਸ ਜਿਹੜਾ ਉਹ ਦੇਖਣ ਵਾਲਾ ਹੋਊਗਾ। ਸੋ ਵੀ ਹੈਵ ਟੂ ਰੀਅਲੀ ਕੀਪ ਐਨ ਆਈ ਟੁਮਾਰੋ। ਸੋ ਕੱਲ ਨੂੰ ਮਾਰਕੀਟ ਕਾਫੀ ਵੋਲਟਾਈਲ ਰਹੇਗੀ ਜਿੱਦਾਂ ਅੱਜ ਗੋਲਡ ਵੋਲਟਾਈਲ ਹੋਇਆ ਸੀ। ਸੋ ਆਈ ਡਿਡ ਟੋਲਡ ਯੂ ਗਾਇਸ ਇਨ ਦ ਮਾਰਨਿੰਗ ਕਿ ਗੋਲਡ ਬਹੁਤ ਪ੍ਰੈਸ਼ਰ ਦੇ ਵਿੱਚ ਆ। ਸੋ ਇਟ ਜਸਟ people who picked it up gold on time they made money। ਪਰ I would never recommend ਜਿਹੜੇ ਨਵੇਂ ਬੰਦੇ ਜਿਹੜੇ ਨਵੇਂ ਟ੍ਰੇਡਰਸ ਹੁੰਦੇ ਆ ਜਾਂ ਜਿਹੜੇ ਟ੍ਰੇਡਰ ਛੋਟੇ ਅਕਾਊਂਟ ਦੇ ਨਾਲ ਟ੍ਰੇਡਿੰਗ ਕਰਦੇ ਹੁੰਦੇ ਆ, I always say ਕਿ just try to stay away from that kind of market ਜਿੱਥੇ ਪਤਾ ਨਹੀਂ ਹੁੰਦਾ ਕਿ ਇਹਦੀ ਡਾਇਰੈਕਸ਼ਨ ਕਿੱਧਰ ਨੂੰ। ਪਹਿਲਾਂ ਗੋਲਡ ਉੱਪਰ ਗਿਆ, ਪਹਿਲਾਂ ਗੋਲਡ ਥੱਲੇ ਆਇਆ ਸਵੇਰੇ, ਫਿਰ ਉੱਪਰ ਗਿਆ, then it drops back again down। so gold had a big movement today ਇਹ ਥੋੜੇ ਜਿਹੇ ਟਾਈਮ ਦੇ ਵਿੱਚ। ਤੇ ਉਹ ਤੋਂ ਇਲਾਵਾ ਕੈਨੇਡਾ ਦਾ GDP ਆ। ਸੋ ਦੈਟਸ ਅਨਦਰ ਕੈਨੇਡੀਅਨ ਡਾਲਰ ਇਨ ਆਈਜ਼ ਐਜ਼ ਵੈਲ। 1:30 ਵਜੇ ਦੁਪਹਿਰ ਨੂੰ। ਸੋ ਦੁਪਹਿਰ ਨੂੰ 1:30 ਵਜੇ ਆ ਜਦੋਂ ਮਾਰਕੀਟ ਮੇਨਲੀ ਮੂਵ ਹੋਣ ਲੱਗਦੀ ਆ। ਉਹ ਜਿਹੜੇ ਅਮਰੀਕਨ ਇਵੈਂਟਸ ਆ ਤੇ ਕੈਨੇਡੀਅਨ ਇਵੈਂਟ ਆ ਉਹ ਦੇਖਣ ਵਾਲਾ ਹੋਣਾ ਆ। ਹੋਰ ਕੋਈ ਖਾਸ ਨਹੀਂ ਹੈਗਾ, ਨਹੀਂ ਦੈਟਸ ਇਟ। ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਰਾਤ ਨੂੰ। ਸੋ ਦੇ ਡੋਂਟ ਮੂਵ ਮਚ ਮਾਰਕੀਟ। ਪਰ ਹਾਂ ਜੇ ਤੁਸੀਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਨੂੰ ਬਿਲੋਂਗ ਕਰਦੇ ਆ, ਯੂ ਗੋਟ AIG ਮੈਨੂਫੈਕਚਰਿੰਗ ਇੰਡੈਕਸ, ਇਟ ਕੈਨ ਅਫੈਕਟ ਦ ਆਸਟ੍ਰੇਲੀਅਨ ਡਾਲਰ। ਤੇ ਬਿਲਡਿੰਗ ਕੌਨਸੈਂਟ ਨਿਊਜ਼ੀਲੈਂਡ ਦੀਆਂ ਫਿਗਰਸ ਆਉਣੀਆਂ, ਇਟ ਕੈਨ ਅਫੈਕਟ ਦ ਨਿਊਜ਼ੀਲੈਂਡ ਡਾਲਰ। ਸੋ ਮੇ ਬੀ ਜੇ ਤੁਸੀਂ ਫੋਰੈਕਸ ਦੇ ਵਿੱਚ ਇੰਟਰਸਟ ਲੈਂਦੇ ਆ, these two events are for you to keep an eye। ਸਿਡਨੀ ਵਿਲ ਬਿਕਮ ਅ ਨਿਊ ਲੰਡਨ। ਨਾ ਯਾਰ ਏਦਾਂ ਨਾ ਕਹਿ, ਇੱਥੇ ਤਾਂ ਮੀਂਹ ਨਹੀਂ ਪੈਣੋਂ ਹਟਦਾ। ਤੁਸੀਂ ਕਹਿਣਾ ਤੁਸੀਂ ਤਾਂ ਅੱਕ ਜਾਣਾ ਪਹਿਲੇ ਦਿਨ ਹੀ ਲੰਡਨ ਤੋਂ ਕਿ ਭਾਈ ਇਹ ਤਾਂ ਇੱਕ ਦਿਨ 'ਚ ਬਰਫ਼ ਵੀ ਪੈ ਗਈ, ਗਰਮੀ ਵੀ ਹੋ ਗਈ, ਸਨੋ ਵੀ ਪੈ ਗਈ, ਮੀਂਹ ਵੀ ਆ ਗਿਆ, ਧੁੱਪ ਵੀ ਨਿਕਲ ਆਈ। ਸਿਡਨੀ ਨੂੰ ਸਿਡਨੀ ਰਹਿਣ ਦਿਓ। ਹੋਰ Twitter, obviously Twitter, only thing I can say is Twitter is a high risk, high reward। ਇਹ ਜ਼ੋਨ ਦੇ ਵਿੱਚ ਆਉਂਦਾ Twitter ਦੇ ਸਟਾਕ। You can buy it, keep it। ਜੇ ਡੀਲ go through ਹੋ ਗਈ, Elon Musk ਨੇ ਟੇਕ ਓਵਰ ਕਰ ਲਿਆ, it will push the shares definitely। It will give you that temporary money। So you make money, get out of it, and then buy it when things goes normal। at the moment ਹਲੇ ਕੋਈ ਡਾਇਰੈਕਸ਼ਨ ਨਹੀਂ ਹੈਗੀ ਟਵਿੱਟਰ ਦੇ ਵਿੱਚ until the deal goes through। So you can invest it, keep it safe, but you can only invest the money you're not scared of losing। not losing I would mean like you don't need it for a long time I would say, because ਜੇ ਤੁਸੀਂ ਸ਼ੇਅਰ ਬਾਈ ਕਰਦੇ ਆ ਤੁਸੀਂ ਮਨੀ ਲੂਜ਼ ਨਹੀਂ ਕਰੋਗੇ, ਪਰ ਤੁਹਾਨੂੰ might we have to hold it for long time। No, Carnival cruises are struggling ਕਿਉਂਕਿ cruises ਜਿਹੜੇ ਆ ਉਹ ਬੁਕਿੰਗ ਨਹੀਂ ਹੋ ਰਹੀਆਂ cruises ਦੀਆਂ। I think I don't know, it's a fear or it's a inflation, people not spending money। It's most probably people not spending money। ਹੋਲੀਡੇਆਂ ਤੇ ਨਹੀਂ ਜਾਂਦੇ, ਮੇਰੀ ਗੱਲ ਹੋ ਰਿਹਾ, ਮੈਂ ਤਾਂ ਤੁਰਿਆ ਰਹਿਣਾ ਹੈ, ਪਰ lot of people don't go holidays abroad this year, and ਏਅਰਪੋਰਟਾਂ ਤੇ ਵੀ ਬੁਰਾ ਹਾਲ ਆ। So that's putting people off to going to the airports and stuff। cruises are struggling because they're not getting bookings in as well। So inflation is a big part, definitely। inflation ਵੱਡਾ part ਹੈ ਇਹਦੇ ਵਿੱਚ। ਤੇ ਲੋਕਾਂ ਕੋਲ ਪੈਸਾ ਨਹੀਂ ਹੈਗਾ ਸਪੈਂਡ ਕਰਨ ਦੇ ਲਈ। people are scared to ਜਿੱਦਾਂ ਛੋਟੀ ਵੀ ਸਪੈਂਡਿੰਗ ਕਰਨ ਦੇ ਲਈ ਲੋਕੀ ਦੇਖਦੇ ਆ। ਈਵਨ I speak to so many people, ਬਹੁਤ ਸਾਰੇ ਲੋਕੀ ਮੈਨੂੰ ਇਹ ਪੁੱਛ ਦਿੰਦੇ ਆ ਕੋਈ ਇੱਦਾਂ ਦੀ ਵੈਬਸਾਈਟ ਦੱਸੋ ਜਿੱਥੋਂ ਸਾਨੂੰ ਡਿਸਕਾਊਂਟ ਕੋਡ ਮਿਲਦੇ ਆ। ਬਿਕੋਜ਼ you see people trying to save some money, people trying to find cheaper deals। ਤੂੰ holiday ਕਿੱਦਾਂ ਲੱਭਦਾ ਆ, how you go holiday every month। ਲੋਕੀ ਦਾ ਪੁੱਛਦੇ ਆ ਕਿੱਥੋਂ ਸਸਤੀਆਂ holiday ਮਿਲਦੀਆਂ, but there is nothing ਸਸਤਾ। you have to pay the price for everything। I always say ਜਿਹੜੇ ਵੱਡੇ ਗੁਰੂ ਹੁੰਦੇ ਆ, ਉਹ ਕਹਿੰਦੇ ਹੁੰਦੇ oh you should not go to Starbucks, you pay £4 for that coffee, think about it। I don't believe in that shit। ਜਿਹੜੇ ਉਹ ਗੁਰੂ ਜਿਹੇ ਹੁੰਦੇ ਆ ਟੀਚ ਕਰਦੇ ਇਦਾਂ ਚੀਜ਼ਾਂ। I always believe in if you want to enjoy the life, you increase your income, you work smart, you don't work hard, you work smart। simple life ਦੀ ਇੱਕੋ ਜਿਹੀ ਚੀਜ਼ਾਂ।
SP 500, I think it will give a direction tomorrow. ਕੱਲ ਨੂੰ ਇਕਨੋਮਿਕ ਜਿਹੜੀਆਂ ਇਕਨੋਮਿਕ ਕੈਲੰਡਰ ਹੈ ਉਹਦੇ ਹਿਸਾਬ ਨਾਲ ਜਿਹੜੀਆਂ ਵੀ ਫਿਗਰਸ ਆਉਗੀਆਂ ਦੁਪਹਿਰ ਨੂੰ 1:30 ਵਜੇ it will give us a direction about SP 500 and Nasdaq tomorrow quickly as well. It will be temporary direction ਕਿਉਂਕਿ ਹੱਲੇ ਕੋਈ ਵੀ ਚੀਜ਼ permanently we can't think about market permanently. Everything is happening in a market is temporary. The movements, the bear, the the bullish, everything, whatever is happening in the market is only temporary. So you pick it up at the right time and get on board, make money and get out of it. A market is story at the moment. Price is always the same, no. Price keep changing. ਜੇ ਤੁਸੀਂ charts ਦੇਖਦੇ ਆ normally when we trade 1 hour 4 hour windows. ਪਰ ਜਦੋਂ ਤੁਸੀਂ ਇਕਨੋਮਿਕ ਇਵੈਂਟ ਟ੍ਰੇਡ ਕਰਦੇ ਆ then I goes to 5 minute 15 minute 1 minute charts as well to see the right direction as well. So ਤੁਹਾਨੂੰ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਆ ਕਿ ਤੁਸੀਂ ਜਿਹੜੀਆਂ ਕਿਹੜਾ ਇਕਨੋਮਿਕ ਇਵੈਂਟ ਹੈਪਨ ਹੋ ਰਿਹਾ ਤੇ ਤੁਹਾਨੂੰ ਉਹ ਇਕਨੋਮਿਕ ਇਵੈਂਟ ਦਾ ਇਫੈਕਟ ਕੀ ਹੋ ਸਕਦਾ ਮਾਰਕੀਟ ਦੇ ਉੱਤੇ ਤੇ ਜੇ ਉਹ ਇਫੈਕਟ ਫਾਸਟ ਆ ਜੇ ਉਹ ਇਕਨੋਮਿਕ ਇਵੈਂਟ ਜ਼ਿਆਦਾ ਮੂਵ ਕਰਦਾ ਮਾਰਕੀਟ ਨੂੰ ਤੁਸੀਂ ਉਹ ਇਕਨੋਮਿਕ ਕੈਲੰਡਰ ਦੇ ਉੱਤੇ ਸਟਾਰ ਰੇਟਿੰਗ ਦੇ ਸਕਦੇ ਹੋ ਉਸ ਇਵੈਂਟ ਦੀ ਨਾਰਮਲੀ 1 ਸਟਾਰ 2 ਸਟਾਰ 3 ਸਟਾਰ ਰੇਟਿੰਗ ਹੁੰਦੀ ਆ ਸੋ ਜੇ 2 ਸਟਾਰ ਤੇ 3 ਸਟਾਰ ਆ ਨਾਰਮਲੀ ਦੇ ਮੂਵ ਦ ਮਾਰਕੀਟ ਸਮਹਾਉ ਨਾਟ ਆਲ ਦ ਟਾਈਮ ਬਟ 90% ਆਫ ਦ ਟਾਈਮ ਦੇ ਡੂ ਇਫੈਕਟ ਦ ਮਾਰਕੀਟ ਤੇ ਜਦੋਂ ਮਾਰਕੀਟ ਬਹੁਤ ਬੁਲਿਸ਼ ਹੁੰਦੀ ਆ ਦੈਨ ਉਦੋਂ ਇਦਾਂ ਦੀਆਂ ਫਿਗਰਸ ਬਹੁਤ ਜ਼ਿਆਦਾ ਨਹੀਂ ਇਫੈਕਟ ਕਰਦੀਆਂ ਪਰ ਜਦੋਂ ਇਦਾਂ ਦਾ ਟਾਈਮ ਹੈ ਜਿੱਥੇ ਇਨਫਲੇਸ਼ਨ ਆ ਇੰਟਰਸਟ ਰੇਟ ਵੱਧ ਰਿਹਾ ਆ ਇਟ ਵਿਲ ਐਨੀਥਿੰਗ ਹੈਪਨਿੰਗ ਇਨ ਦ ਮਾਰਕੀਟ ਵਿਲ ਇਫੈਕਟ ਦ ਮਾਰਕੀਟ ਐਵਰੀ ਡੇ SP 500 yaar the only problem is I'm trying to keep my signals so everybody can afford them ਜੇ ਤੁਹਾਨੂੰ SP 500 ਸਿਗਨਲ ਚਾਹੀਦਾ ਹੈ ਤੁਸੀਂ ਮਾਰਟਿਨ ਦਾ ਗਰੁੱਪ ਜੁਆਇਨ ਕਰ ਸਕਦੇ ਆ ਉਹਦੇ ਸਿਗਨਲਸ ਕਿਉਂਕਿ ਉਹਦੇ ਸਿਗਨਲਸ ਤੇਲ ਹੁੰਦਾ ਗੋਲਡ ਹੁੰਦਾ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਪਰ ਉਹ ਪ੍ਰੋਬਲਮ ਇਹ ਹੈ ਕਿ ਲੋਕੀ ਲੂਜ਼ ਬਹੁਤ ਕਰਦੇ ਆ ਉਹਦੇ ਚ ਪੈਸਾ ਸਿੰਪਲ ਰੀਜ਼ਨ ਇਜ਼ ਬਿਕਾਜ਼ ਉਹ ਹੈਵੀ ਟ੍ਰੇਡ ਹੁੰਦੇ ਆ ਤੇ ਸਮਾਲ ਟ੍ਰੇਡਰਸ ਜਿਹੜੇ ਹੁੰਦੇ ਆ ਉਹ ਲਾਲਚ ਚ ਆ ਜਾਂਦੇ ਆ ਸੋਚਦੇ ਆ ਉਹ ਭਾਜੀ ਤਾਂ ਐਵੇਂ ਪੈਨੀਆਂ ਬਣਾਉਂਦਾ ਆ 5-10 ਪਾਉਂਡ ਬਣਾ ਕੇ ਮੇਰਾ ਕੁਛ ਨਹੀਂ ਬਣਦਾ ਮੈਂ ਤਾਂ 50-100 ਪਾਉਂਡ ਬਣਾਉਣਾ ਗੋਲਡ ਚ ਚਲ ਜਾਂਦੇ ਆ WTI ਚਲ ਜਾਂਦੇ ਆ and then next day they just end up losing things as well losing money as well because these trades gold oil ਦਾ trade ਅਲਮੀਨੀਅਮ ਦਾ ਟ੍ਰੇਡ ਗੈਸ ਦਾ ਟ੍ਰੇਡ ਇਹ ਟ੍ਰੇਡ ਉਦੋਂ ਹੀ ਕਰੀਦੇ ਹੁੰਦੇ ਆ ਜਦੋਂ ਤੁਹਾਡੀ ਜਿਹੜੇ ਅਕਾਊਂਟ ਆ ਟ੍ਰੇਡਿੰਗ ਅਕਾਊਂਟ ਆ ਉਹ 10 ਤੋਂ $20 ਦੀ ਮੂਵਮੈਂਟ ਚੱਲ ਸਕਣ ਆਰਾਮ ਦੇ ਨਾਲ ਬਿਨਾਂ ਇਫੈਕਟ ਹੋਏ ਫਿਰ ਉਹ ਟ੍ਰੇਡਿੰਗ ਕਰੀਦੀ ਆ ਜੇ ਤੁਹਾਨੂੰ ਲੱਗਦਾ ਕਿ ਜੇ 골ਡ 1820 ਤੇ ਆ ਤੇ ਜੇ ਉਹ 1830 ਤੇ ਚਲੇ ਗਿਆ ਤੁਸੀਂ ਸੈੱਲ ਲਾਇਆ ਆ 1820 ਤੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਆਰਾਮ ਦੇ ਨਾਲ 1830 ਤੱਕ ਈਵਨ 35 ਤੱਕ ਵੀ ਚਲ ਜਾਵੇ ਤੁਹਾਨੂੰ ਕੋਈ ਡਰ ਨਹੀਂ ਕਿ ਤੁਹਾਡੇ ਕੋਲ ਇੰਨੇ ਪੈਸੇ ਪਏ ਆ ਟ੍ਰੇਡਿੰਗ ਅਕਾਊਂਟ ਦੇ ਵਿੱਚ ਜੇ ਤੁਹਾਨੂੰ ਲੱਗਦਾ ਕਿ ਹਾਂ ਇਹ ਤੁਹਾਡਾ ਟ੍ਰੇਡ ਬੰਦ ਹੋ ਜਾਣਾ ਆ ਤੁਹਾਡਾ ਅਕਾਊਂਟ ਵਾਈਪ ਆਊਟ ਹੋ ਜਾਣਾ ਡੋਂਟ ਟੱਚ ਗੋਲਡ ਡੋਂਟ ਟੱਚ WTI ਡੋਂਟ ਟੱਚ ਐਨੀ ਇੰਡੈਕਸਿਸ ਬਿਕਾਜ਼ SP 500 Nasdaq ਇਹ ਕੋਈ ਸਸਤੇ ਇੰਡੈਕਸ ਨਹੀਂ ਹੈਗੇ SP 500 is a bigger index SP 30 as well so you trade or you can have a broker ਜਿਹੜਾ ਬ੍ਰੋਕਰ ਜਿਹੜਾ ਮੈਂ ਤੁਹਾਨੂੰ ਕੱਲ ਨੂੰ ਦੱਸੂਗਾ ਕਿਹੜੇ ਬ੍ਰੋਕਰ ਹੈ ਇੱਕ ਦੋ ਮੇਰੇ ਕੋਲ ਜਿਹੜੇ ਹੁਣ ਨਵੇਂ ਆਏ ਆ you can trade 0.01 lot so legacy ਦੇ ਨਾਲ ਆਪਾਂ ਸਿਰਫ 0.10 lot ਹੀ ਕਰ ਸਕਦੇ ਮਿਨੀਮਮ ਪਰ ਉਹਦੇ ਨਾਲ ਫਿਰ ਜਿਹੜੇ ਇੰਡੈਕਸਿਸ ਆ 0.10 ਮਿਨੀਮਮ ਕਰ ਸਕਦੇ ਆ ਉਹਨਾਂ ਪਲੇਟਫਾਰਮਸ ਦੇ ਉੱਤੇ ਸੋ ਦੈਟ ਮਾਈਟ ਹੈਲਪ ਸਮਾਲ ਟ੍ਰੇਡਰਸ ਸੋ ਜਦੋਂ ਉਹ ਤੁਹਾਡੇ ਕੋਲ ਆ ਗਿਆ ਪਲੇਟਫਾਰਮ ਦੈਨ ਯੂ ਸ਼ੁਡ ਬੀ ਓਕੇ ਸੋ ਮੈਂ ਟੈਸਟ ਕਰਦਾ ਆ ਮੈਨੂੰ ਨੀਅਰਲੀ 3-4 ਵੀਕਾਂ ਹੋ ਗਈਆਂ ਮੈਨੂੰ ਟੈਸਟ ਕਰਦੇ ਸਾਰੇ ਪਲੇਟਫਾਰਮਸ ਦੇ ਡੂਇੰਗ ਵੈਲ ਸੋ ਫਾਰ I have ਮੈਂ ਨਾ dividend ਦਾ I'm recently not touching any dividend stock or anything ਜਿਹੜਾ ਵੀ ਮੈਂ ਸਟਾਕ ਟੱਚ ਕਰਦਾ I do update in the group telegram group ਦੇ ਵਿੱਚ ਮੈਂ ਅਪਡੇਟ ਕਰ ਦਿੰਦਾ ਹੁੰਦਾ ਆ so keep an eye I'm just like trying to sorry ਜਦੋਂ ਮੇਰੀ ਟ੍ਰੇਡਿੰਗ ਬਹੁਤ ਹੈਵੀ ਹੁੰਦੀ ਹੈ every day ਦੀ I normally like just jump into between different trades and then ਸਾਰਾ ਦਿਨ forex ਦੀ ਟ੍ਰੇਡਿੰਗ ਵੀ ਕਰਾਉਣਾ ਆ ਸਾਰਿਆਂ ਦੀ so it just it consumes so much of my time ਤੇ ਸਟਾਕ ਹੱਲੇ ਮੈਂ ਬਹੁਤ ਜ਼ਿਆਦਾ ਟੱਚ ਨਹੀਂ ਕਰਦਾ
only touch the stock ਜਿਹੜਾ ਮੈਨੂੰ ਲੱਗਦਾ ਕਿ ਹਾਂ it will temporarily it will give us a good return. So ਪਰ long term ਹਲੇ ਜਿਹੜੇ stocks ਆ there are loads of stocks on sale at the moment. ਜਿਹੜੀ ਇਦਾਂ ਦੀ dip ਹੁੰਦੀ ਆ, ਜਿਹੜੀ ਇਦਾਂ ਦੀ market ਦੀ condition ਹੁੰਦੀ ਆ, it's a good time to buy. ਜਿਹੜੇ ਲੋਕਾਂ ਨੇ ਪਹਿਲੀ ਵਾਰ ਇਨਵੈਸਟ ਕਰਨਾ ਜਾਂ ਜਿਹੜੇ ਲੋਕਾਂ ਕੋਲ ਐਕਸਟਰਾ ਪੈਸਾ ਪਿਆ ਆ, they don't need money for good 6 months year, it's good time to buy for them. ਕੋਈ ਵੀ ਸਟਾਕ ਚੁੱਕ ਲਓ, ਜਿੱਦਾਂ ਹੁਣ ਯੂਰਪ ਵਾਲਿਆਂ ਨੇ ਕਰਤਾ ਕਿ 2035 ਤੱਕ ਸਾਰੇ ਹੀ ਕੰਬਸ਼ਨ ਜਿਹੜੇ ਜਿਹੜੇ ਉਹ ਪੈਟਰੋਲ ਡੀਜ਼ਲ ਦੇ ਸੌਰੀ ਆਮ ਡਿਸਲੈਕਸਿਕ, ਸੋ ਮੈਨੂੰ ਕਈ ਵਾਰ ਨਾ ਵਰਡ ਮੇਰੇ ਮੂੰਹ ਚੋਂ ਨਿਕਲਦਾ ਨਹੀਂ, ਸਾਰੇ ਹੀ ਗ੍ਰੀਨ ਗੈਸਿਸ ਇੰਜਨ ਜਿਹੜੇ ਆ ਸਾਰੇ ਪ੍ਰੋਡਿਊਸ ਕਰਦੇ ਆ, ਬੰਦ ਕਰ ਦੇਣੇ ਆ ਇਹਨਾਂ ਨੇ। ਸੋ ਲੈਂਬੋ, ਫਰਾਰੀਜ਼ ਐਂਡ ਆਲ ਦੈਟ, ਉਹਨਾਂ ਨੇ ਉਹ ਟਰਾਈ ਕਰਦੇ ਸੀ 5 ਸਾਲ ਡਿਲੇ ਕਰਨ ਦੀ ਕਿ ਯੂਰੋਪੀਅਨ ਯੂਨੀਅਨ ਇਹ ਡਿਸੀਜ਼ਨ ਨਾ ਲਵੇ, ਪਰ they didn't, so they said 2035 you have to finish all the engines. Even the hybrid engines will be only allowed if they meet the standard European Union will set. So ਬਹੁਤ ਵੱਡੀ ਨਿਊਜ਼ ਆ। ਸੋ ਕਾਰਾਂ ਦੀਆਂ ਕੰਪਨੀਆਂ ਜਿਹੜੀਆਂ ਆ, ਇਲੈਕਟ੍ਰਿਕ ਕਾਰਾਂ ਜਿੱਦਾਂ ਫਿਸਕਰ ਹੋ ਗਈ, ਨੀਓ ਹੋ ਗਈ, ਨੀਓ is quite expanding in Europe, so ਨੀਓ is good as well ਕਿਉਂਕਿ ਐਂਡ ਨੀਓ ਦਾ ਸਟਾਕ ਵੀ ਬਹੁਤ ਚੀਪ ਆ, ਫਿਸਕਰ ਦਾ ਸਟਾਕ ਵੀ ਚੀਪ ਆ, ਰਾਈਵਲ ਦਾ ਸਟਾਕ ਵੀ ਚੀਪ ਹੈ ਕਿਉਂਕਿ ਰਾਈਵਲ ਨੂੰ ਉਹਦੀਆਂ ਬੱਸਾਂ ਨੂੰ ਪਰਮਿਟ ਰਜਿਸਟ੍ਰੇਸ਼ਨ ਮਿਲ ਗਈ ਆ। ਉਹਨਾਂ ਦੀ ਬੈਂਬਰੀ ਦੀ ਜਿਹੜੀ ਫੈਕਟਰੀ ਆ ਇੱਥੇ ਯੂਕੇ ਦੇ ਵਿੱਚ, ਉਹ ਨੀਅਰਲੀ ਰੈਡੀ ਹੋ ਚੁੱਕੀ ਆ ਪ੍ਰੋਡਕਸ਼ਨ ਦੇ ਲਈ। ਹੁਣ ਆਈ ਥਿੰਕ ਵੈਨਾਂ ਦਾ ਵੀ ਉਹਨਾਂ ਦਾ ਸਰਟੀਫਿਕੇਸ਼ਨ ਹੋ ਚੁੱਕਾ, ਮੇਰੇ ਕੋਲ ਹੈਗਾ, ਮੈਂ ਲੇਟਰ ਔਨ ਮੇਰੇ ਕੋਲ ਉਹਦੀ ਟਾਈਮ ਲਾਈਨ ਪਈ ਆ ਰਾਈਵਲ ਦੀ, ਆ ਅਪਡੇਟ ਲੇਟਰ ਔਨ ਇਨ ਦਾ ਗਰੁੱਪ, ਟੈਲੀਗ੍ਰਾਮ ਗਰੁੱਪ ਟਾਈਮ ਲਾਈਨ, ਉਹ ਜਾ ਕੇ ਦੇਖ ਸਕਦੇ ਆ ਤੁਸੀਂ। ਤੇ ਸੋ ਪਲੀਜ਼ ਕੀਪ ਐਨ ਆਈ। ਤੇ ਉਹਦੇ ਚ ਟਾਈਮ ਲਾਈਨ ਦੇ ਹਿਸਾਬ ਨਾਲ ਕਿ ਉਹ ਕਿੱਦਾਂ ਉਹਨਾਂ ਨੇ ਰਾਈਵਲ ਵਾਲਿਆਂ ਨੇ ਪਲਾਨ ਕੀਤਾ ਹੋਇਆ ਆਪਣਾ ਸਾਰਾ ਡੇਟਾ ਸਟਰਕਚਰ, ਮੈਨੂਫੈਕਚਰਿੰਗ ਐਂਡ ਸਟਫ ਤੇ ਸਰਟੀਫਿਕੇਸ਼ਨਸ ਐਂਡ ਐਵਰੀਥਿੰਗ। ਸੋ ਰਾਈਵਲ ਗੁੱਡ ਬਾਏ ਐਜ਼ ਵੈਲ ਇਸ ਲੈਵਲ ਦੇ ਉੱਤੇ। ਤੇ ਉਹ ਤੋਂ ਇਲਾਵਾ ਟੈਸਲਾ ਦਾ ਸਟਾਕ, ਇਟਸ ਹਾਰਡ ਟੂ ਗੈਸ ਟੈਸਲਾ ਸਟਾਕ ਐਟ ਦਿਸ ਲੈਵਲ ਨਾਓ। ਥੋੜੇ ਵੀਕ ਪਹਿਲਾਂ ਮੈਂ ਦੱਸਿਆ ਸੀਗਾ ਬਾਈ ਕਰਨ ਦਾ, ਸੋ ਆਮ ਇਨ ਪ੍ਰੋਫਿਟ ਇਨ ਆਲ ਦਾ ਟੈਸਲਾ ਸਟਾਕ, ਪਰ ਐਟ ਦਾ ਮੋਮੈਂਟ ਹੁਣ it's hard to see at the moment. Need to see few things. ਇੱਕ ਤਾਂ ਉਹਨਾਂ ਦਾ ਸਟਾਕ ਸਪਲਿਟ ਆ ਰਿਹਾ ਆ, ਸੋ ਜਦੋਂ ਸਟਾਕ ਸਪਲਿਟ ਹੋ ਜਾਣਾ, ਪ੍ਰੋਬਲਮ ਟੈਸਲਾ ਦੇ ਸਟਾਕ ਨੂੰ ਇਹ ਹੋਣੀ ਆ, ਇਟਸ ਗੋਇੰਗ ਟੂ ਬੀ ਵੈਰੀ ਵੋਲਟਾਈਲ ਕਿਉਂਕਿ ਆਪਸ਼ਨਸ ਵਗੈਰਾ ਸਾਸੀਆਂ ਹੋ ਜਾਂਦੀਆਂ ਆ। ਸੋ ਲੋਟਸ ਆਫ ਪੀਪਲ ਜਿਹੜੇ ਆਪਸ਼ਨਸ ਕਰਦੇ ਆ, ਦੇ ਗੈਟ ਮੋਰ ਇਨਵੋਲਵਡ ਇਨ ਟੈਸਲਾ ਸਟਾਕ। ਤੇ ਆਈ ਥਿੰਕ ਉਹ ਜਿਹੜਾ ਸਪਲਿਟ ਹੋਣਾ ਹੈ ਉਹਦੇ ਨਾਲ ਟੈਸਲਾ ਦਾ ਸਟਾਕ ਇਸ ਤਰੀਕੇ ਨਾਲ ਬਹੁਤ ਸਫਰ ਕਰਨਾ ਆ। ਬਟ ਲੌਂਗ ਰਨ ਯੈਸ ਟੈਸਲਾ ਇਜ਼ ਅ ਗੁੱਡ ਬਾਏ ਐਜ਼ ਵੈਲ। ਉਹ ਤੋਂ ਇਲਾਵਾ ਐਕਸਪੈਂਗ ਗੁੱਡ ਕੰਪਨੀ ਆ, ਉਹਨਾਂ ਨੇ ਰੀਸੈਂਟਲੀ ਫਲਾਈਂਗ ਕਾਰ ਬਣਾਈ ਆ ਜਿਹੜੀ ਐਕਚੁਅਲੀ ਪ੍ਰੈਕਟੀਕਲ ਫਲਾਈਂਗ ਕਾਰ ਆ। So they're working on it. They already got a certification as well. I think they test the cars are going under test trials and stuff. That companies to watch. Battery booteriਆਂ ਦੀ ਕੰਪਨੀਆਂ I won't really recommend. I know there's a lot of demand for the batteries because of ਸਾਰੀ ਦੁਨੀਆ ਦੀ ਕਾਰਾਂ ਇਲੈਕਟ੍ਰਿਕ ਹੋ ਰਹੀਆਂ, ਪਰ I used to had electric stock, ਪਰ ਮੈਂ ਬਹੁਤ ਚਿਰ ਪਹਿਲਾਂ ਕੱਢ ਦਿੱਤਾ ਸੀਗਾ। I have never seen any electric battery stock recovered after. ਤੇ Twitter ਵੀ good ਹੈ at the moment. AMD, Nvidia, definitely AMD and Nvidia are two good stocks to buy. Facebook, they recently introduced a plan where they're going to spend $10 billion to AI and metaverse and all that sort of things, but I don't believe in them anymore. Metaverse and all that shit stuff, it's not practical things, you know? So they're not going to benefit Facebook, so try to stay away from Facebook stock and stuff. Can't think of any actually at the moment whole stock, but I keep updating as soon as I come across anything, you know. Foot Locker, I think they had a recently takeover talks if I'm not wrong. ਮੇਰੇ ਕੋ Foot Locker ਦਾ stock ਨਹੀਂ ਹੈਗਾ। I had a JD stock before. I sold it when this all bear market started. ਮੈਂ JD ਦਾ stock ਮੈਂ buy ਕੀਤਾ ਸੀ ਜਦੋਂ COVID ਦਾ crash ਹੋਇਆ ਸੀ ਬਹੁਤ ਵੱਡਾ, ਉਦੋਂ ਉਸ ਟਾਈਮ ਤੇ ਮੈਂ buy ਕੀਤਾ। then I hold it for nearly good 1.5 year and made good money, but after that I think it did struggle. ਤੇ ਮੈਂ ਜਦੋਂ ਬਹੁਤ ਸਾਰੇ ਸੀ, ਮੇਰੇ ਕੋਲ ਬੂਹੂ ਦਾ ਸਟਾਕ ਵੀ ਸੀਗਾ। I had AO, ਕਿਹੜੀ ਕੰਪਨੀ ਹੁੰਦੀ ਸੀਗੀ ਇੱਕ
there was quite a lot of retailers stock, ਪਰ ਹੁਣ ਮੇਰੇ ਕੋਲ ਇੱਕ ਵੀ retailer company ਨਹੀਂ ਹੈਗੀ stock ਦੀ। I don't trust in yeah, JD is good, Alibaba, Amazon, ਜਿਹੜੀਆਂ ਕੰਪਨੀਆਂ ਦੇ ਕੋਲ good long term plan ਆ, you can Alibaba, I just got still old stock, I might need to average it down to get out of it, ਪਰ ਹਾਂ Amazon, Google, JD.com, ਇਹ ਥੋੜੇ ਜਿਹਾ long term stock, I will keep them definitely. ਅੰਡਰਸਟੈਂਡਿੰਗ ਦਾ ਮੂਵ, ਯੂ ਹੈਵ ਟੂ ਬੀ ਇਨ ਦ ਮਾਰਕੀਟ। ਤੁਹਾਨੂੰ ਮਾਰਕੀਟ ਦੇ ਵਿੱਚ ਅਪਡੇਟ ਰਹਿਣਾ ਪੈਂਦਾ ਆ। ਇਹਦੇ 'ਚ ਕੋਈ ਇੱਦਾਂ ਦਾ ਕੋਈ ਡਾਇਰੈਕਸ਼ਨ ਨਹੀਂ ਹੁੰਦੀ ਕਿ ਮਾਰਕੀਟ ਦੇ ਵਿੱਚ ਹਾਂ ਤੁਹਾਨੂੰ ਪਤਾ ਲੱਗ ਜਾਣਾ ਕਿ ਕੱਲ੍ਹ ਨੂੰ ਮਾਰਕੀਟ ਉੱਪਰ ਚੱਲ ਜਾਣੀ, ਥੱਲੇ ਚੱਲ ਜਾਣੀ ਆ। ਇਟਸ ਆਲ ਅਬਾਊਟ ਰੀਡਿੰਗ ਦਾ ਇਕਨੋਮਿਕ ਇਵੈਂਟਸ ਕਿੱਦਾਂ ਡਿਫਰੈਂਟ ਕੰਟਰੀਆਂ ਕਿੱਦਾਂ ਬਿਹੇਵ ਕਰਦੀਆਂ ਆ, ਉਹਨਾਂ ਦੀਆਂ ਇਕੋਨਮੀਜ਼ ਕਿੱਦਾਂ ਪਰਫੋਰਮ ਕਰਦੀਆਂ। ਨੋਰਮਲੀ ਅਮੈਰੀਕਨ ਮਾਰਕੀਟ, ਯੂਰਪੀਅਨ ਮਾਰਕੀਟ ਮੂਵ ਆਲ। ਤੇ ਜੇ ਚਾਈਨਾ ਦੇ ਵਿੱਚ ਕੁਛ ਬੈਡ ਹੁੰਦਾ ਆ, ਦੈਟ ਡਜ਼ ਅਫੈਕਟ ਯੂਰਪੀਅਨ ਐਂਡ ਅਮਰੀਕਨ ਮਾਰਕੀਟ ਐਜ਼ ਵੈਲ। ਸੋ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਮਾਰਕੀਟ ਮੂਵ ਕਿੱਦਾਂ ਹੁੰਦੀ ਆ ਰੋਜ਼, ਹੈ ਨਾ। ਡਿਫਰੈਂਟ ਇਵੈਂਟਸ, ਡਿਫਰੈਂਟ ਇਕੋਨਮੀਜ਼, ਤੇ ਉਹ ਤੁਹਾਨੂੰ ਫਿਰ ਨਿਗਾਹ ਰੱਖਣੀ ਪੈਂਦੀ ਕਿ ਉਹ ਇਵੈਂਟਸ ਉੱਤੇ ਕੀ ਹੁੰਦਾ ਆ। ਵੈਨ ਯੂ ਸੀ, ਜਿੱਦਾਂ ਕਹਿੰਦੇ ਨਾ ਪੈਨੀ ਆਈ, ਜਿੱਦਾਂ ਯੂ ਹੈਵ ਟੂ ਨੋ ਰੀਅਲੀ ਕਿ ਕੀ ਹੋ ਰਿਹਾ ਆ ਉਹਦੇ ਵਿੱਚ, ਕੰਟਰੀਆਂ ਦੇ ਵਿੱਚ, ਡਿਫਰੈਂਟ ਦੇ ਵਿੱਚ। ਦੈਨ ਯੂ ਕੈਨ ਹੈਵ ਆਈਡੀਆ ਕਿ ਫਿਰ ਉਹ ਆਈਡੀਆ ਹੁਣ ਲੱਗ ਪੈਂਦੇ ਕਿ ਹਾਂ ਕੁਛ ਬੈਡ ਨਹੀਂ ਹੋਇਆ ਇਸ ਵਾਰ। ਫਿਗਰਸ ਨਾਟ ਵੈਰੀ ਬੈਡ ਐਜ਼ ਵੈਲ ਇਨ ਦ ਇਕੋਨਮੀ। ਬੈਂਕਾਂ ਵੀ ਥੋੜ੍ਹੀਆਂ ਕਾਮ ਆ, ਦੇ ਨਾਟ ਗੋਇੰਗ ਟੂ ਇੰਟਰਸਟ ਰੇਟ ਹਾਈਕ ਟੂ ਮਚ ਐਜ਼ ਵੈਲ। ਸੋ ਦੈਟ ਮੀਨ ਇਟਸ ਬਿਟ ਆਫ ਬੁਲਿਸ਼ ਸਾਈਨ ਫॉर द ਮਾਰਕੀਟ। ਜਦੋਂ ਇਹ ਲੋਕੀ ਥੋੜੇ ਕਾਮ ਹੋ ਜਾਂਦੇ ਆ, ਪਰ ਜਦੋਂ ਬੈਂਕਾਂ ਆਉਂਦੀਆਂ ਕਿ ਹਾਂ ਵੀ ਗੋਇੰਗ ਟੂ ਇੰਟਰਸਟ ਬਿਗ ਹਾਈਕ, we're going to do that, inflation figures are high, means market is going to have pressure, market ਦੇ ਉੱਤੇ pressure ਹੋਊਗਾ, ਉਹਦੇ ਨਾਲ ਫਿਰ stock ਜਾਂ indexes ਜਿਹੜੇ ਆ ਉਹ ਥੱਲੇ ਜਾਣਗੇ, they won't go up. So it's just a common understanding ਜੀ ਹੁੰਦੀ ਆ once you start getting your head around, but you have to make sure you read news, you see economic events. ਇਹ ਚੀਜ਼ਾਂ ਜਿਹੜੀਆਂ ਸਾਰਿਆਂ ਨੂੰ ਇੰਪੋਰਟੈਂਟ ਹੁੰਦੀਆਂ ਮਾਰਕੀਟ ਦੇ ਵਿੱਚ। We use MT5 for trading. ਹਾਂਜੀ, ਮੈਂ YouTube ਤੇ ਵੀ ਲਾਈਵ ਆ, ਸੋ ਉਹਦੀ ਵੀਡੀਓ ਮੇਰੀ ਸਾਰੀ YouTube ਦੇ ਉੱਤੇ ਲਾਈਵ ਚੱਲ ਜਾਂਦੀ ਆ। ਤੇ yeah, they might have 0.75 or they might have just 50, they might have just 0.25. It all depend on ਜਿਹੜੀਆਂ GDP figures ਆ ਅਮਰੀਕਾ ਦੀਆਂ ਹੁਣ, ਤੇ ਜਿਹੜੇ ਇਹਨਾਂ ਦੀਆਂ ਇਨਫਲੇਸ਼ਨ ਫਿਗਰਸ ਆਉਣੀਆਂ ਆ। ਸੋ ਉਹਦੇ ਹਿਸਾਬ ਨਾਲ ਬੈਂਕ ਫਿਰ ਡਾਇਰੈਕਸ਼ਨ ਤੈਅ ਕਰੂਗੀ ਕਿ what they going to do, are they going to be more aggressive, are they going to calm down? Yeah, ETFs definitely, SPY and triple Q, I always use them. I normally go direct into indexes ਕਿਉਂਕਿ ਮੈਂ ਪਹਿਲਾਂ ਜਦੋਂ ਥੋੜੇ ਪੈਸੇ ਹੁੰਦੇ ਸੀ, I used to do always SPY and triple Q. So I recommend you guys SPY and triple Q. They represent S&P 500 and Tech 100. ਤੇ ਉਹ ਤੁਹਾਡੇ ਲਈ ਵਧੀਆ ਹੁੰਦੇ ਜੇ ਤੁਹਾਡੇ ਕੋਲ ਥੋੜਾ ਬਜਟ ਆ ਟ੍ਰੇਡ ਕਰਨ ਦਾ। I use direct now, ਮੈਂ ਹੁਣ direct indexes ਨੂੰ ਟ੍ਰੇਡ ਕਰਦਾ ਆ। I heard that IC trader, ਪਰ ਇੱਕ ਦੋ ਜਾਣੇ ਮੈਂ ਪੁੱਛਿਆ ਵੀ ਸੀਗਾ, the people who using that, they all say ਕਿ ਭਾਜੀ ਬਹੁਤ ਮਹਿੰਗੀ ਆ। So that's the only thing they said. I think, I don't know, ਮੈਨੂੰ ਪਤਾ ਨਹੀਂ exactly, ਮੈਂ ਕਦੇ ਯੂਜ਼ ਨਹੀਂ ਕੀਤੀ IC trader app. So maybe go on their website and see ਉਹਨਾਂ ਦੇ ਜਿਹੜੇ spread charges ਆ ਜਾਂ ਜਿਹੜੀ ਸਟਾਕ ਟ੍ਰੇਡ ਓਪਨਿੰਗ ਐਂਡ ਕਲੋਜ਼ਿੰਗ ਫੀਸ ਜਾਂ ਕੁਛ ਇੱਦਾਂ ਤਾਂ ਨਹੀਂ ਉਹਨਾਂ ਦੇ ਕਮਿਸ਼ਨਸ ਵਗੈਰਾ, ਓਵਰਨਾਈਟ ਚਾਰਜ, ਇਹ ਚੀਜ਼ਾਂ ਦੇਖਣੀਆਂ ਹੁੰਦੀਆਂ। ਉਹਨਾਂ ਦਾ ਲੀਵਰੇਜ ਕਿੰਨੀ ਆ ਤੇ ਮਿਨੀਮਮ ਲੋਟ ਕਿੰਨੀ ਤੁਸੀਂ ਟ੍ਰੇਡ ਕਰ ਸਕਦੇ ਆ। I do both. I do target events, economic events। ਕਈ ਵਾਰ ਜਦੋਂ ਮੂਡ ਨਾ ਹੋਵੇ ਕੰਮ ਕਰਨ ਦਾ, ਪਤਾ ਹੋਵੇ ਕਿ ਹਾਂ ਅੱਜ ਦੁਪਹਿਰ ਨੂੰ ਇਵੈਂਟ ਹੋਣੇ ਆ ਵੱਡੇ, ਸੋ I just like do trading for 5-10 minutes, 20 minutes, half an hour. But normally, because I'm retired, I don't do anything else. So I just find signals for other people ਜਿਹੜੇ Telegram group 'ਚ ਆ। So I spend all my day just looking for signals and doing things and experimenting those signals ਤਾਂ ਕਿ everybody can benefit for them. So that's what I do at the moment actually.
Index trading, next few days or weeks, I would say. I normally touch all in European indexes, all American indexes, um, US 30, US 500, Tech 100, FTSE 100, German 40, French 40, Netherlands, Swiss, Australian, Hong Kong, India 50. So I normally go around the world. ਸਾਰੇ indexes ਜਿਹੜੇ ਮੇਨ ਆ, ਜਿਹੜੇ ਮੂਵਮੈਂਟ ਹੁੰਦੀ ਆ ਜਿਹਨਾਂ 'ਚ ਗੁੱਡ, I trade with them. So ਇਹ ਡਿਪੈਂਡ ਕਰਦਾ ਤੁਹਾਡੀ ਟੈਰੀਟਰੀ ਕਿਹੜੀ ਆ, ਤੁਸੀਂ ਕਿਹੜੀ ਕੰਟਰੀ ਨੂੰ ਜ਼ਿਆਦਾ ਬਿਲੋਂਗ ਕਰਦੇ, ਜਾਂ ਤੁਸੀਂ ਆਪਣੀ ਆਪ ਨੂੰ ਕਿਹੜੀ ਕੰਟਰੀ ਦੇ ਅਬਾਊਟ ਅਪਡੇਟ ਜ਼ਿਆਦਾ ਰੱਖਦੇ ਆ. ਇਟਸ ਗੁੱਡ ਟੂ ਚੂਜ਼ ਦੈਟ ਕੰਟਰੀਜ਼ ਇੰਡੈਕਸਿਸ ਮੋਰ. Wish. I wish I can give you good news about Wish, but ਕੁਛ ਨਹੀਂ ਹੈਗਾ. Wish is like, really need to give time to Wish. That's the only thing I can say. ਇਹਨਾਂ ਕੋ ਨਵਾਂ CEO ਆ. He haven't done much ਜਿੰਨਾ expected ਸੀਗਾ. So let's see how they do. Arrival and Palantir, I still bet on them, to be honest. They're really good stocks, really good companies. Arrival, they're going to start production soon as well, and ਉਹਨਾਂ ਦੀਆਂ ਫੈਕਟਰੀਆਂ ਜਿਹੜੀਆਂ ਛੋਟੀਆਂ ਫੈਕਟਰੀਆਂ ਲਾਉਣ ਦਾ ਤਰੀਕਾ, robots making their car vans and buses, so which is really good. So ਇਹ ਚੀਜ਼ਾਂ ਦੇਖਣ ਵਾਲੀਆਂ. ਤੇ Palantir is a data company, and I always say data is a gold in the future. Data will be gold in the future. ਅਗਲੇ 5-10 ਸਾਲ ਦੇ ਵਿੱਚ ਗੋਲਡ ਦੀ ਵੈਲਿਊ ਸ਼ਾਇਦ ਇੰਨੀ ਨਾ ਹੋਊਗੀ ਜਿੰਨੀ ਡੇਟਾ ਕੰਪਨੀਆਂ ਦੀ ਵੈਲਿਊ ਹੋਊਗੀ. ਈਵਨ ਨਾਓ ਐਜ਼ ਵੈਲ, ਜਿਹੜੀਆਂ ਕੰਪਨੀਆਂ ਡੇਟਾ ਪ੍ਰੋਵਾਈਡ ਕਰਦੀਆਂ ਉਹਨਾਂ ਦੀ ਕਿੰਨੀ ਵੈਲਿਊ ਆ, they got really huge value at the moment. ਪਰ ਹਾਂ, Palantir, only bad luck they had is I think they've been short a lot by big fishes. So Palantir ਦਾ ਸਟਾਕ ਸਿਰਫ ਸ਼ਾਰਟਰ, ਜਿਹੜੇ ਸ਼ਾਰਟ ਸੈਲਰਸ ਆ, ਉਹਨਾਂ ਨੇ ਸਫਰ ਕੀਤਾ ਆ. Not much to talk about, really. Fubo, I really can't say anything. The stock is quite down, but you really need to see what their plans are. मैं Fubo the stock recently touch नहीं ਕੀਤਾ about it, but I'm not sure what their plans are. I think Fubo the takeover talk भी हो रही थी. I'm not 100% sure. I must have read it somewhere in the news. But if you go on Finviz, ਤੁਸੀਂ ਉੱਥੇ news ਦੇਖ ਸਕਦੇ ਆ. ਤੇ ਹਾਂਜੀ YouTube ਤੇ ਆ ਜਾਏਗੀ. You can watch it in, once I disconnect my live, it will be live on YouTube in half an hour, 1 hour maybe. Definitely. Thank you ji. Love you ji. Shopify, they do, I think they done the split. It will be a high risk, less reward, I would say, not high reward. Shopify ਦਾ ਬਿਜ਼ਨਸ ਮਾਡਲ ਜਿਹੜਾ ਆ ਉਹ ਸਟਕ ਹੋ ਗਿਆ ਇਸ ਜ਼ੋਨ ਦੇ ਵਿੱਚ ਹੁਣ. They haven't got much to do, they haven't got much to expand, and they got not much future projections, because ਉਹਨਾਂ ਦਾ competition ਬਹੁਤ ਵੱਧ ਰਿਹਾ. Shopify ਦਾ ਬਹੁਤ ਸਾਰੇ different platforms ਆ ਰਹੇ ਆ. ਬਹੁਤ ਸਾਰੇ ਦੂਜੇ ਪਲੇਟਫਾਰਮਸ ਉਹਨਾਂ ਦੀ ਬਿਜ਼ਨਸ ਟੇਕ ਅਵੇ ਕਰ ਰਹੇ ਆ, ਕਿਉਂਕਿ ਥੋੜੀ ਜਿਹੀ Shopify ਜਿਹੜੇ small businesses ਆ, they all having different choices. So ਇਸ ਕਰਕੇ I won't really put my money into Shopify anymore. Not really. Scales, I still got old stock of Scales. Once I get it out, the money, I won't buy that again either. Bitcoin is down now. ਮੈਨੂੰ ਹੁਣ ਪਤਾ ਨਹੀਂ ਕਿੰਨੀ ਹੈ, ਜੋ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ. The weird thing about gold is I can see on TradingView it's a short signal. ਹੱਲੇ ਵੀ short signal ਆ gold ਦਾ. BTC. Google is good one to buy, because obviously the stock split hona hai, but again you had to bear with the market. Market ਕਿੱਦਾਂ react ਕਰਦੀ ਆ, ਤੁਹਾਨੂੰ ਕਿੰਨਾ ਚਿਰ, you have to really be patient in the market.
Yeah, Bitcoin ਦਾ ਵੀ short signal ਆ. At the moment is 20,107 ਔਰ ਜਿਹੜਾ ਮੈਂ ਦੇਖ ਸਕਦਾ ਲਾਈਵ ਚਾਰਟ ਤੇ I did looked at it later on and it looked like it might drop, ਪਰ ਉਹ ਕੱਲ ਦੇ events ਤੇ depend ਕਰਦਾ. Crypto market all been red really mostly all day today. ਪਰ ਇਹ ਬਹੁਤ ਜ਼ਿਆਦਾ resistance ਆ 20k level ਦੇ ਉੱਤੇ. It can go to 17 maybe possible again 17 and a half 18 19 but not 100% sure it will do it or not. ਪਰ ਜੇ ਸਾਨਾ ਮਾਰਕੀਟ ਬਿਹੇਵ ਕਰ ਰਹੀ ਹੈ ਜਾਂ ਬਿਟਕੋਇਨ ਦਾ ਚਾਰਟ ਬਿਹੇਵ ਕਰ ਰਿਹਾ ਆ, it will definitely go down 20 under 20k I think, and then it will come back up. But if we say like, oh, will it jump higher or anything, it all depend on the economic events, recession figures, interest rate ਦੀ ਕਿੰਨਾ ਇੰਕਰੀਮੈਂਟ ਹੁੰਦਾ ਆ. ਸੋ ਉਹਦੇ ਹਿਸਾਬ ਨਾਲ ਕਿਉਂਕਿ ਤੁਹਾਨੂੰ ਇਹ ਅੰਡਰਸਟੈਂਡ ਕਰਨਾ ਪੈਣਾ ਕਿ ਜਦੋਂ ਇੰਟਰਸਟ ਰੇਟ ਜ਼ਿਆਦਾ ਹਾਈਕ ਹੁੰਦਾ ਆ ਹਨਾ, ਜਿਹੜੇ ਬਹੁਤ ਵੱਡੀਆਂ ਇਨਵੈਸਟਮੈਂਟ ਜਿਹੜੀਆਂ ਉਹ ਮਾਰਕੀਟ ਚੋਂ ਨਿਕਲ ਜਾਂਦੀਆਂ, ਮਾਰਕੀਟ ਦੇ ਜੋ ਬਹੁਤ ਸਾਰੀ ਇਕੁਇਟੀ ਬਾਹਰ ਨਿਕਲ ਜਾਂਦੀ ਆ ਜਦੋਂ ਇੰਟਰਸਟ ਰੇਟ ਵਧਣ ਦੀ ਅਨਾਉਂਸਮੈਂਟ ਹੁੰਦੀ ਆ. ਦਾ ਸਿੰਪਲ ਰੀਜ਼ਨ ਇਜ਼ ਜਿੰਨੇ ਵੀ ਵੱਡੇ ਟਰੇਡਰ ਆ ਜਾਂ ਜਿੰਨੇ ਵੀ ਵੱਡੀਆਂ ਵੇਲਸ ਆ ਜਿਹੜੀਆਂ ਸਟਾਕ ਦੇ ਵਿੱਚ ਇਨਵੈਸਟ ਕਰਦੀਆਂ, ਮਾਰਕੀਟ ਦੇ ਇਨਵੈਸਟ ਕਰਦੀਆਂ, ਉਹ ਲੋਨ ਤੇ ਪੈਸਾ ਲੈਂਦੀਆਂ ਬੈਂਕਾਂ ਤੋਂ. ਦੇ ਗੈਟ ਬਿਲੀਅਨਸ ਇਨ ਲੋਨਸ, ਐਵਰੀਡੇ ਲੋਨਸ ਹੁੰਦੇ ਉਹਨਾਂ ਦੇ, ਜਿਹੜੇ ਫਲੈਕਸੀਬਲ ਲੋਨਸ ਹੁੰਦੇ ਨਾ, ਕਿ ਯੂ ਕੈਨ ਗੈਟ ਇਟ ਟੂਡੇ ਐਂਡ ਦੈਨ ਯੂ ਕੈਨ ਈਵਨ pay them back after a week or 2 months or month ਏਦਾਂ. ਸੋ ਉਹ ਉਹਨਾਂ ਦੇ ਸ਼ਾਰਟ ਟਰਮ ਲੋਨਸ ਹੁੰਦੇ ਆ. ਸੋ ਜਦੋਂ ਸ਼ਾਰਟ ਟਰਮ ਲੋਨਸ ਦੇ ਵਿੱਚ ਜਦੋਂ ਇੰਟਰਸਟ ਵੱਧਦਾ ਆ, the problem comes is ਉਹਨਾਂ ਦੀਆਂ ਇੰਸਟਾਲਮੈਂਟਸ ਮਹਿੰਗੀਆਂ ਹੋ ਜਾਂਦੀਆਂ, then they work it out their investment ਕਿ are their investment going to give them that much return. When they struggle, they just sell all their investments and pay the money back to bank so they can have a fresh deal with the bank. They can have a fresh agreement with the bank to get a loan on new deal, new interest rate according to. XRP obviously ਇਹਨਾਂ ਕੇਸ ਥੋੜਾ ਜਿਹਾ ਡਰੈਗ ਹੀ ਹੋ ਰਿਹਾ ਹੁਣ. It should be out any time XRP's case. They already got office in Toronto. They already start recruiting people. 100 ਬੰਦਾ ਉਹਨਾਂ ਨੇ recruit ਕੀਤਾ, software developer, but they're going to recruit basically software developers, marketing teams ਤੇ ਹੋਰ. ਸੋ ਉਹਨਾਂ ਨੇ ਆਲਰੇਡੀ ਪਲਾਨ ਕਰ ਲਿਆ ਕਿ ਜੇ ਸਾਨੂੰ USA ਤੋਂ ਵਧੀਆ ਨਿਊਜ਼ ਨਾ ਵੀ ਆਈ ਕੋਰਟ ਦੇ ਵਿੱਚੋਂ, ਵੀ ਸਟਿਲ ਗੋਇੰਗ ਟੂ ਮੂਵ ਓਵਰ ਹੈਡ ਆਫਿਸ ਟੂ ਕੈਨੇਡਾ, ਤੇ ਅਸੀਂ ਉੱਥੋਂ XRP ਨੂੰ ਆਪਰੇਟ ਕਰਾਂਗੇ. ਐਂਡ ਲੌਂਗ ਟਰਮ XRP ਡੈਫੀਨਿਟਲੀ ਗੋਟ ਅ ਗੁੱਡ ਆਊਟਲੁੱਕ. ਸਿਰਫ ਕੇਸ ਕਰਕੇ ਨਾ XRP ਜਸਟ ਬੀਨ ਸਟਕ ਡਾਊਨ. ਮੈਂ ਦੇਖਿਆ ਨਹੀਂ ਆਇਲ ਦੀਆਂ ਰਿਪੋਰਟਸ, ਪਰ ਆਇਲ ਇਜ਼ ਸੈਲ ਟੂਡੇ. Not because of reports, it's possibly ਜਿਹੜੇ ਇਰਾਨ ਦੀ ਟਾਕ ਹੋ ਰਹੀ ਹੈ ਜਾਂ ਕੱਲ ਨੂੰ OPEC ਦੀ ਮੀਟਿੰਗ ਵੀ ਆ. ਸੋ ਮਾਰਕੀਟ ਨਾਰਮਲੀ ਸਟਾਰਟ assuming means like ਜਦੋਂ ਕੱਲ ਨੂੰ OPEC ਦੀ ਮੀਟਿੰਗ ਆ, ਸੋ ਕਈ ਟਰੇਡਰ ਹੁਣ ਇਕੱਠੇ ਹੋ ਕੇ ਇੱਕ ਰੂਮ ਦੇ ਵਿੱਚ ਕਹਿਣਾ ਕੱਲ ਨੂੰ OPEC ਦੀ ਮੀਟਿੰਗ ਆ, they can increase the production more, or if they don't increase the production more, Europe can pressurize Iran, America to lift the sanctions on Iran. So they want to punish OPEC. So they want to let Iran produce more oil. Kyunki Iran di ਜਿਹੜੀ ਜਿੰਨੀ ਵੀ oil ਦੀ production ਬੰਦ ਹੋਈ ਆ, they can fill so much market gap as well. So it depend ਕਰਦਾ ਹੁੰਦਾ ਕਿ how people think, how traders think that time. ਮੈਂ ਦੇਖਿਆ ਨਹੀਂ ਅੱਜ ਦਾ ਜਿਹੜੀਆਂ ਆਇਲ ਦੀਆਂ ਫਿਗਰਸ ਆ, ਪਰ ਜੇ ਤੁਸੀਂ ਕਹਿੰਦੇ ਪੋਜ਼ਿਟਿਵ ਆ, ਪੋਜ਼ਿਟਿਵ ਮੀਨਸ ਇਸ ਇਨਵੈਂਟਰੀ, ਜੇ ਇਨਵੈਂਟਰੀ ਵੱਧ ਗਈ ਆ, that only mean is ਕਿ ਇਨਵੈਂਟਰੀ ਵਧਣ ਦੇ ਨਾਲ what is called ਮਤਲਬ ਡਿਮਾਂਡ ਘੱਟ ਆ. ਸੋ ਡਿਮਾਂਡ ਘੱਟ ਹੋਣ ਦਾ ਮਤਲਬ ਕਿ ਮਾਰਕੀਟ ਦੇ ਵਿੱਚ ਤੇਲ ਦੀ ਡਿਮਾਂਡ ਇੰਨੀ ਜ਼ਿਆਦਾ ਨਹੀਂ, ਸੋ ਉਹਦੇ ਨਾਲ ਪ੍ਰਾਈਸਾਂ ਡਿੱਗ ਪੈਂਦੀਆਂ ਹੁੰਦੀਆਂ. ਸੋ ਦੈਟਸ ਹਾਊ ਇਨਵੈਂਟਰੀਜ਼ ਵਰਕ. ਪਰ ਹੋਰ ਵੀ ਬਹੁਤ ਫਿਗਰ ਹੁੰਦੀਆਂ ਆ ਜਿਹੜੀਆਂ ਗ੍ਰਿਡਸ, ਆਫਸ਼ੋਰ ਗ੍ਰਿਡਸ ਹੁੰਦੀਆਂ, ਉਹਨਾਂ ਦੀਆਂ ਕਿੰਨੇ ਇੰਕਰੀਮੈਂਟ ਹੋਇਆ, ਕਿੰਨੀਆਂ ਘਟੀਆਂ. ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਡਿਫਰੈਂਟ, ਬਿਕੋਜ਼ ਉਹ ਆਪ ਆਲ ਪ੍ਰੋਡਿਊਸ ਕਰਦੇ ਆ, ਸੋ ਇਟ ਡਜ਼ ਮੂਵ ਲੋਟ ਕੁਇਕਰ. You get the news from investing.com. They got all the economic calendar, latest news, everything. Bloomberg is another one.
Seeking Alpha if you want to learn about trade. Um Tip Ranks, that's again if you want to learn about stocks. Benzinga, that's a good one to learn about stocks and market. So ਜਿਹੜੇ ਲੋਕੀ ਪੁੱਛਦੇ ਨੇ ਉਹਨੂੰ books, I never say ਕਿ ਮੈਂ ਕੋਈ book, always say ਕਿ ਮੈਂ ਕਦੀ ਅੱਜ ਤੱਕ ਕੋਈ book ਨਹੀਂ ਪੜ੍ਹੀ trading ਬਾਰੇ ਜਾਂ market ਬਾਰੇ ਜਾਂ ਕੁਛ ਵੀ. Only thing I learn is reading the blogs. ਮਾਰਕੀਟ ਕਿੱਦਾਂ ਫੰਕਸ਼ਨ ਹੁੰਦੀ ਆ, ਲੇਟੈਸਟ ਬਲੌਗਸ, ਜਿੰਨੇ ਵੀ ਵਧੀਆ ਐਨਲਿਸਟ ਹੁੰਦੇ ਮਾਰਕੀਟ ਦੇ ਵਿੱਚ, ਬੈਨਜ਼ਿੰਗਾ, ਟਿਪ ਰੈਂਕਸ, ਸੀਕਿੰਗ ਆਲਫਾ, ਮੋਟਲੀ ਫੂਲ, ਬਹੁਤ ਸਾਰੀਆਂ ਵੈਬਸਾਈਟਸ ਜਿਹੜੀਆਂ ਗੁੱਡ ਵੈਬਸਾਈਟ, ਇਹਨਾਂ ਤੋਂ ਇੰਨਾ ਜ਼ਿਆਦਾ ਮਟੀਰੀਅਲ ਫ੍ਰੀ ਆ ਨਾ, ਲੋਕੀ ਦੇ ਪੇ ਹੰਡਰਡਸ ਆਫ ਪਾਉਂਡਸ ਟੂ ਗੈਟ ਮੈਂਬਰਸ਼ਿਪਸ, ਤੇ ਆਈ ਆਲਵੇਜ਼ ਸੇ ਕਿ ਇਹਨਾਂ ਦੀ ਫ੍ਰੀ ਮਟੀਰੀਅਲ ਹੀ ਇੰਨਾ ਆ ਕਿ ਪਹਿਲਾਂ ਫ੍ਰੀ ਯੂਜ਼ ਕਰੋ, ਜੇ ਤੁਹਾਨੂੰ ਲੱਗਦਾ ਕਿ ਹਾਂ ਤੁਸੀਂ ਫ੍ਰੀ ਮਟੀਰੀਅਲ ਨੂੰ ਯੂਟੀਲਾਈਜ਼ ਕਰ ਰਹੇ ਆ, ਫਿਰ ਉਹਨਾਂ ਦੀ ਮੈਂਬਰਸ਼ਿਪ ਪੇ ਕਰੋ, ਨਹੀਂ ਤਾਂ ਇਟਸ ਨੋ ਪੁਆਇੰਟ ਪੇਇੰਗ ਫॉर ਥੀਸ ਮੈਂਬਰਸ਼ਿਪਸ ਜਿੰਨਾ ਜਿਹਾ ਤੁਸੀਂ ਫ੍ਰੀ ਮਟੀਰੀਅਲ ਯੂਟੀਲਾਈਜ਼ ਕਰ ਸਕਦੇ ਉਹਦਾ. Terra Classic, I really have no news. I did chase it up when they launched the Terra 2, but I don't think so. It will ever go. Not think so. No. It will never go back to the level it was before. That's the only thing I can say. It might have a few temporary pumps and jumps. ਕਿਉਂਕਿ ਛੋਟੀ ਪ੍ਰਾਈਸ ਦੇ ਉੱਤੇ ਬਹੁਤ ਸਾਰੇ ਪੰਪ ਐਂਡ ਡੰਪ ਗਰੁੱਪਸ ਆ ਜਾਂਦੇ ਹੁੰਦੇ ਆ. They can do, something with Terra Luna, but not a long run, no. I read news every different, ਜਿੱਦਾਂ ਮੈਂ ਹੁਣ ਤੁਹਾਨੂੰ ਵੈਬਸਾਈਟ ਦੱਸੀਆਂ ਆ, you need to read the websites, read the news, what's happening in the market. ਉਸ ਹਿਸਾਬ ਨਾਲ ਫਿਰ ਤੁਹਾਨੂੰ ਪਤਾ ਲੱਗਦਾ ਕਿ ਮਾਰਕੀਟ ਦੇ ਵਿੱਚ ਕੀ ਹੋਣਾ ਆ. It all depend on how much time you need. It all depend on really ਤੁਸੀਂ ਕੀ ਤੁਹਾਡਾ ਟਾਰਗੇਟ ਆ, how much money you want to make, what kind of time you have, ਤੇ ਤੁਹਾਡਾ ਉਹ ਜਿਹੜਾ ਟਾਈਮ ਜਿਹੜਾ ਤੁਹਾਡਾ ਫ੍ਰੀ ਆ ਉਹ ਮਾਰਕੀਟ ਦੇ ਕਿਹੜੇ ਟਾਈਮ ਦੇ ਨਾਲ ਮੈਚ ਕਰਦਾ ਆ. ਜਿੱਦਾਂ ਹੁਣ ਮੰਨ ਲਓ ਕਿ ਤੁਸੀਂ ਦੁਪਹਿਰ ਨੂੰ 2 ਘੰਟੇ ਫ੍ਰੀ ਆ, the best time in the market for trading is when ਜਦੋਂ ਯੂਰਪੀਅਨ ਮਾਰਕੀਟ ਓਪਨ ਹੁੰਦੀ ਆ ਅਰਾਊਂਡ 7:45 ਤੋਂ ਲੈ ਕੇ 9 ਵਜੇ ਤੱਕ, ਤੇ ਦੁਪਹਿਰ ਨੂੰ ਹੁੰਦਾ ਹੈ 1 ਵਜੇ ਤੋਂ ਲੈ ਕੇ 2:30 ਵਜੇ ਤੱਕ. 1 ਵਜੇ ਤੋਂ 2:30 ਵਜੇ ਤੱਕ ਨੋਰਮਲੀ ਸਾਰਿਆਂ ਨੂੰ ਜਿਹੜਾ ਵੱਡਾ ਟਾਈਮ ਹੁੰਦਾ ਟ੍ਰੇਡਿੰਗ ਕਰਨ ਦਾ. ਉਹ ਤੋਂ ਇਲਾਵਾ ਤੁਸੀਂ obviously it all depend on economic event ਆ. ਹੁਣ ਸਮਟਾਈਮ ਯੂ ਡੋਂਟ ਇਵਨ ਨੀਡ ਟੂ ਟ੍ਰੇਡ ਐਵਰੀ ਡੇ. ਕਈ ਟ੍ਰੇਡਰ ਇਦਾਂ ਦੇ ਆ ਜਿਹਨਾਂ ਨੂੰ ਮੈਂ ਜਾਣਦਾ ਆ ਜਿਹੜੇ ਸਿਰਫ ਟ੍ਰੇਡ ਕਰਦੇ ਆ ਜਦੋਂ ਕੋਈ ਵੱਡੀਆਂ ਫਿਗਰਾਂ ਆਉਣੀਆਂ ਹੁੰਦੀਆਂ, ਕਿਉਂਕਿ ਉਹ ਉਹਨੇ ਕਿ 2 ਘੰਟੇ ਨਾਲ ਹੀ ਦਿਹਾੜੀ ਵੀਕ ਦੇ ਵਿੱਚ 2-3 ਘੰਟੇ ਟ੍ਰੇਡਿੰਗ ਕਰਕੇ ਇੰਨਾ ਪੈਸਾ ਬਣਾ ਲੈਂਦੇ ਆ ਕਿ they don't even need to touch anything in their life. So it all depend on really ਤੁਹਾਡੇ ਕੋਲ ਟਾਈਮ ਕਿੱਦਾਂ ਦਾ ਆ. No worries, brother. No worries. Our only hope is, I'm trying my best, but our only hope is ki I hope you guys making money. That's my end purpose is. ਜੇ ਤੁਸੀਂ ਲੋਕੀ ਪੈਸਾ ਬਣਾਉਣੇ ਆ, I'm happy. So, understand ਕਰੋ ਮੈਂ ਕੀ ਕਹਿਣ ਦੀ ਗੱਲ ਟਰਾਈ ਕਰਦਾ ਹੁੰਦਾ ਉੱਥੇ, ਕਿੱਦਾਂ ਅਪਡੇਟ ਕਰਦਾ ਆ, ਕਿਉਂਕਿ ਮੈਂ ਹਰ ਇੱਕ ਚੀਜ਼, ਹਰ ਇੱਕ ਟ੍ਰੇਡ ਅਪਡੇਟ ਵੀ ਨਹੀਂ ਕਰ ਸਕਦਾ, ਮੈਂ ਆਪਣਾ ਬਿਜ਼ੀ ਹੁੰਦਾ ਆ ਕੰਮ, ਤੇ ਨੋਰਮਲੀ ਕਈ ਵਾਰ ਹੁੰਦਾ ਕਿ ਮੈਂ ਅਪਡੇਟ ਕਰਦਾ ਕਿ ਆਹ ਟ੍ਰੇਡ ਬੰਦ ਹੋ ਗਿਆ, ਆਹ ਟ੍ਰੇਡ ਏਦਾਂ ਹੋ ਗਿਆ, ਆਫਟਰ ਵਾਈਲ ਜਦੋਂ ਮੈਨੂੰ ਦੀਦਾ ਉਹ ਮੇਰਾ ਆਹ ਟ੍ਰੇਡ ਤਾਂ ਬੰਦ ਹੋ ਗਿਆ, ਆਈ ਡੋਂਟ ਨੋ ਕਿੰਨਾ ਚਿਰ ਪਹਿਲਾਂ ਬੰਦ ਹੋ ਗਿਆ ਸੀ. ਸੋ ਇਸ ਕਰਕੇ ਤੁਹਾਨੂੰ ਜਦੋਂ ਤੁਸੀਂ ਟ੍ਰੇਡਿੰਗ ਕਰਦੇ ਆ, ਆਈ ਕੈਨ ਓਨਲੀ ਪ੍ਰੋਵਾਈਡ ਸਿਗਨਲਸ, ਪਰ ਉਹਦੇ ਤੇ ਨਿਗਾਹ ਰੱਖਣੀ, ਕੀ ਕਰਨਾ ਉਸ ਸਿਗਨਲ ਨੂੰ, ਕਿਹੜੀ ਐਂਟਰੀ ਲੈਣੀ ਆ, ਉਹਦਾ ਸਟਾਪ ਲਾਸ ਕਦੋਂ ਚੇਂਜ ਕਰਨਾ, ਉਹ ਸਾਰੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਆ, ਐਂਡ ਯੂ ਹੈਵ ਟੂ ਬੀ ਔਨ ਇਟ. ਕਿਉਂਕਿ ਅਦਰਵਾਈਜ਼ ਨੋ ਪੁਆਇੰਟ ਟ੍ਰੇਡਿੰਗ. ਹੁਣ ਮੈਂ ਤੁਹਾਨੂੰ ਦੱਸਦਾ, ਮੇਰੇ ਇੱਕ ਫਰੈਂਡ ਆ, ਉਹਨਾਂ ਨੇ ਟ੍ਰੇਡਿੰਗ ਸਟਾਰਟ ਕੀਤੀ ਰੀਸੈਂਟਲੀ, ਤੇ ਉਹਨੇ ਮੈਨੂੰ ਕਿਹਾ ਕਿ ਮੇਰੇ ਤੋਂ ਨਹੀਂ ਇਹ ਹੁੰਦਾ ਯਾਰ ਕੰਮ, ਇਹ ਤਾਂ ਸਾਰਾ ਦਿਨ ਹੀ ਤੂੰ ਕੁਛ ਨਾ ਕੁਛ ਮੈਸੇਜ ਪਾਉਂਦਾ ਰਹਿੰਦਾ, ਆਹ ਕਰ ਦਿਓ, ਉਹ ਕਰ ਦਿਓ. ਦੇ ਨੈਵਰ ਡਨ ਟ੍ਰੇਡਿੰਗ. ਸੋ ਇਹ ਉਸ ਬੰਦੇ ਦੀ ਕਹਾਣੀ ਆ ਜਿਹਨੇ ਕਦੇ ਵੀ ਅੱਜ ਤੱਕ ਲਾਈਫ 'ਚ ਟ੍ਰੇਡਿੰਗ ਨਹੀਂ ਕੀਤੀ. ਹੀ ਓਨਲੀ ਵਾਂਟ ਟੂ ਡੂ ਟ੍ਰੇਡਿੰਗ ਬਿਕੋਜ਼ ਉਹਨੇ ਦੇਖਿਆ ਕਿ ਮੇਰੀ ਲਾਈਫ ਕਿੰਨੀ ਵਧੀਆ ਹੋ ਗਈ ਹੈ, ਜਾਂ ਮੈਂ ਕਿੱਦਾਂ ਆਪਣੀ ਲਾਈਫ ਇੰਜੋਏ ਕਰਦਾ. ਹੀ ਵਾਂਟ ਦੈਟ ਲਾਈਫ ਸਟਾਈਲ. ਠੀਕ ਹੈ. ਔਨ ਟ੍ਰੇਡਿੰਗ ਮੈਂ ਆਈ ਟੋਲਡ ਦੈਮ, ਆਈ ਸੈਡ ਯੂ ਹੈਵ ਟੂ ਸਟੱਡੀ, ਯੂ ਹੈਵ ਟੂ ਲਰਨ ਦ ਮਾਰਕੀਟ. ਨੋ, ਸਾਨੂੰ ਗਾਈਡ ਕਰ, ਸਾਨੂੰ ਏਦਾਂ ਗਾਈਡ ਕਰ, ਸਾਨੂੰ ਏਦਾਂ ਦੱਸ, ਏਦਾਂ ਦੱਸ. ਆਈ ਪੁੱਟ ਦੈਮ ਇਨ ਅ ਗਰੁੱਪ. ਉਹਨਾਂ ਦਾ ਪਹਿਲੇ ਦਿਨ ਤੋਂ ਬਾਅਦ ਉਹਨਾਂ ਨੇ ਮੇਰੇ ਤੋਂ ਨਹੀਂ ਹੁੰਦੀਆਂ ਅਪਡੇਟਸ, ਇੰਨਾ ਤੂੰ ਤਾਂ ਬਹੁਤ ਮੈਸੇਜ ਪਾਉਣਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ. ਫਿਰ ਮੈਂ ਉਹਨਾਂ ਨੂੰ ਇੱਕ ਕੁਐਸਚਨ ਪੁੱਛਿਆ, ਮੈਂ ਕਿਹਾ ਤੁਸੀਂ ਸਾਰਾ ਦਿਨ ਕੰਮ ਕਰਦੇ ਆ, ਯੂ ਐਂਡ ਯੂਰ ਹਸਬੈਂਡ, ਕਿ ਤੁਸੀਂ ਕਿੰਨੇ ਪੈਸੇ ਬਣਾ ਲੈਂਦੇ ਆ ਸਾਰਾ ਦਿਨ ਕੰਮ ਕਰਕੇ 8-10 ਘੰਟੇ? ਤੇ ਉਹ ਕਹਿੰਦੇ
ਟਾਈਟ ਜਿਹਾ ਆ 100 ਬਣ ਜਾਂਦਾ, ਕਈ ਵਾਰ 200 ਪਾਉਂਡ ਬਣ ਜਾਂਦਾ ਆ, ਕਈ ਵਾਰ 40-50 ਪਾਉਂਡ ਹੀ ਬਣਦੇ ਆ। ਸੋ ਫਿਰ ਮੈਂ ਕਿਹਾ ਤੁਸੀਂ ਕਿੰਨੇ ਟਾਈਮ ਸਪੈਂਡ ਕਰਦੇ ਆ? ਅਸੀਂ ਸਵੇਰ ਨੂੰ ਜਾਈਦਾ ਆ, 9 ਵਜੇ ਸ਼ੋਪ ਖੋਲੀ ਦੀ ਆ, ਸ਼ਾਮ ਨੂੰ 5 ਵਜੇ ਸ਼ੋਪ ਬੰਦ ਕਰੀ ਦੀ ਆ, ਕਈ ਵਾਰ 6 ਵੱਜ ਜਾਂਦੇ ਆ, ਕਈ ਵਾਰ ਵੀਕਐਂਡਾਂ ਤੇ ਵੀ ਕੰਮ ਕਰੀਦਾ ਆ। ਫਿਰ ਮੈਂ ਸੋਚਿਆ, ਮੈਂ ਕਿਹਾ, ਮੈਂ ਕਿਹਾ ਤੁਸੀਂ ਕਦੀ ਮੋਨ ਕਰਦੇ ਆ ਜਦੋਂ ਤੁਹਾਨੂੰ ਉੱਥੋਂ ਕਦੀ 50 ਪਾਉਂਡ ਹੀ ਬਣਦੇ ਆ, ਸਾਰਾ 8 ਘੰਟੇ ਲਾ ਕੇ 2 ਜਾਣੇ ਤੁਸੀਂ ਸ਼ੋਪ 'ਚ ਆ, ਤੁਹਾਡੇ 50 ਪਾਉਂਡ ਬਣੇ, ਚਾਹੇ 100 ਵੀ ਬਣਿਆ, 200 ਵੀ ਬਣਿਆ, ਤੁਸੀਂ ਕਦੀ ਮੋਨ ਕਰਦੇ ਆ? ਆਹ ਮੈਂ ਨਹੀਂ ਸ਼ੋਪ 'ਚ ਜਾਣਾ ਬਿਕੋਜ਼ ਮੇਰੇ ਅੱਜ ਤਾਂ 100 ਹੀ ਪਾਉਂਡ ਬਣਿਆ ਜਾਂ 200 ਪਾਉਂਡ ਬਣਿਆ ਆ। ਦੇ ਸੇਡ ਨੋ। ਫਿਰ ਮੈਂ ਕਿਹਾ ਇਹਦੇ ਕਾਹਲੇ ਮੋਨ ਕਰਦੇ ਆ? ਇਹ ਤਾਂ ਤੁਹਾਨੂੰ ਬੈਠਿਆਂ ਨੂੰ ਪੈਸੇ ਬਣਦੇ ਆ। ਵਾਂਸ ਯੂ ਗੈਟ ਥਿੰਗਸ ਰਾਈਟ, ਯੂ ਬਲਡੀ ਫੋਰਗੇਟ ਅਬਾਊਟ 100-200 ਪਾਉਂਡ। ਹਲੇ ਤਾਂ ਲਰਨਿੰਗ ਪ੍ਰੋਸੈਸ ਆ, ਇਹ ਤਾਂ ਤੁਸੀਂ ਸਿਰਫ ਲਰਨ ਕਰਨ ਦੀ ਟਰਾਈ ਕਰਦੇ ਕਿ ਇਹ ਚੀਜ਼ਾਂ ਹੈ ਕੀ ਆ। ਤੇ ਵਾਂਸ ਯੂ ਗੈਟ ਥੀਸ ਥਿੰਗਸ ਰਾਈਟ, ਯੂ ਡੋਂਟ ਨੀਡ ਬਲਡੀ ਸ਼ਾਪਸ ਔਰ ਐਨੀਥਿੰਗ। ਦੈਟਸ ਟਰੂ। ਆਈ ਡੂ ਨੋਟਿਸ ਐਸ ਵੈਲ। ਬਹੁਤ ਸਾਰੇ ਲੋਕੀ ਆ, ਹੁਣ ਜੇ ਤੁਸੀਂ ਉਹਨਾਂ ਨੂੰ ਸਿਗਨਲ ਵੀ ਦਿੰਦੇ ਆ, ਦੈਨ ਦੇ ਵਾਂਟ ਯੂ ਟੂ ਡੂ ਲਾਈਕ, ਭਾਜੀ ਮੈਨੂੰ ਮੈਨੂੰ ਪਰਸਨਲ ਮੈਸੇਜ ਕਰ ਦਿਆ। ਕਈ ਲੋਕੀ ਮੈਨੂੰ ਏਦਾਂ ਮੈਸੇਜ ਕਰਦੇ ਆ, ਭਾਜੀ ਮੈਨੂੰ ਪਰਸਨਲ ਮੈਸੇਜ ਕਰ ਦਿਆ ਕਰੋ, ਮੈਨੂੰ ਦੱਸ ਦਿਆ ਕਰੋ, ਮੈਂ ਗਰੁੱਪ 'ਚ ਨਹੀਂ ਦੇਖ ਸਕਦਾ ਮੈਸੇਜ। ਮੈਂ ਕਿਹਾ ਯਾਰ ਪਰਸਨਲ ਮੈਸੇਜ ਨੂੰ ਹੁਣ ਮੈਂ ਕਿਹੜਾ ਪੀਏ ਲੱਗਾ ਜਿਹੜਾ ਮੈਂ ਹੁਣ ਕੱਲੇ ਨੂੰ ਦੱਸਾਂ ਕਿ ਤੇਲ ਕਿੱਧਰ ਨੂੰ ਚੱਲਾ, ਗੋਲਡ ਕਿੱਧਰ ਨੂੰ ਚੱਲਾ। ਕਿ ਹੁਣ ਮੈਂ ਵੀ ਤੁਹਾਡੇ ਵਰਗਾ ਹੀ ਆ, ਮੈਂ ਤਾਂ ਆਪਣਾ ਜਿੰਨਾ ਵੀ ਟਾਈਮ ਹੈਗਾ ਮੈਂ ਗਰੁੱਪ ਦੇ ਵਿੱਚ ਸਾਰਾ ਅਪਡੇਟ ਕਰ ਦਿੰਦਾ, ਪਰ ਆਈ ਕਾਂਟ ਡੂ ਇਟ ਆਲ ਐਂਡ ਐਵਰੀ ਸਿੰਗਲ ਅਪਡੇਟ। ਜੇ ਤੁਸੀਂ ਟ੍ਰੇਡਿੰਗ ਕਰਨੀ ਆ, ਤੁਹਾਨੂੰ ਇਹ ਦੇਖਣਾ ਪੈਣਾ ਕਿ ਤੁਹਾਡੇ ਕੋਲ ਕਿੰਨਾ ਟਾਈਮ ਆ। ਤੁਸੀਂ ਓਨਾ ਹੀ ਸਿਗਨਲ ਖੋਲੋ ਜਿੰਨਾ ਤੁਹਾਨੂੰ ਲੱਗਦਾ ਕਿ ਤੁਸੀਂ ਸਾਂਭ ਸਕਦੇ ਆ, ਜਿੰਨਾ ਤੁਹਾਨੂੰ ਲੱਗਦਾ ਕਿ ਤੁਸੀਂ ਟ੍ਰੇਡਿੰਗ ਕਰ ਸਕਦੇ ਆ, ਹਨਾ। ਯੂ ਡੋਂਟ ਹੈਵ ਟੂ ਯੂ ਡੋਂਟ ਹੈਵ ਟੂ ਬੀ ਲਾਈਕ ਵਰਕਿੰਗ ਆਲ ਡੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਘੰਟਾ 2 ਘੰਟੇ ਟ੍ਰੇਡਿੰਗ ਕਰਨੀ ਆ, 1-2 ਸਿਗਨਲ ਖੋਲ ਲਓ, ਜਸਟ ਗੋ ਵਿਦ ਐਨੀਥਿੰਗ। ਕਿਉਂਕਿ ਇਹ ਤਾਂ ਹਿੱਟ ਐਂਡ ਮਿਸ ਹੁੰਦਾ ਟ੍ਰੇਡਿੰਗ ਦੇ ਵਿੱਚ। ਤੁਸੀਂ ਲੱਕੀ ਰਹਿ ਗਿਆ, ਤੁਸੀਂ ਜੇ ਮੈਂ 10 ਸਿਗਨਲ ਪਾਇਆ, ਤੁਸੀਂ ਪਹਿਲੇ 2 ਹੀ ਖੋਲੇ ਆ, ਯੂ ਮਾਈਟ ਗੈਟ ਬੋਥ ਔਨ ਟੇਕ ਪ੍ਰੋਫਿਟ, ਯੂ ਮਾਈਟ ਗੈਟ ਬੋਥ ਗੈਟ ਔਨ ਸਟਾਪ ਲਾਸ। ਸੋ ਇਹਦੀ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਦੀ ਵੀ। ਸੋ ਇਟ ਆਲ ਡਿਪੈਂਡ ਔਨ ਤੁਹਾਡਾ ਆਪਣਾ ਟਾਈਮ ਕਿੰਨਾ ਹੁੰਦਾ। ਹਾਊ ਮਚ ਆਈ ਅਰਨ ਐਵਰੀ ਡੇ? ਕੀ ਕਵਾਂ ਯਾਰ, ਪਬਲਿਕ ਪਲੇਟਫਾਰਮ ਆ, ਗੱਲਾਂ ਬਹੁਤ ਦੂਰ ਚਲ ਜਾਂਦੀਆਂ। ਟਿਕਟੋਕ ਦੇ ਵੀ ਕੰਨ ਹੁੰਦੇ ਆ, ਲੈਟਸ ਸੇ ਦੈਟ। ਇੰਨਾ ਕਮਾ ਲਈਦਾ ਕਿ ਆਰਾਮ ਨਾਲ ਐਵਰੀ ਮਹੀਨੇ ਨਾ ਇੱਕ ਅੱਧੀ ਕੰਟਰੀ ਗਾ ਆਈਦੀ ਆ ਹੌਲੀਡੇ ਕਰਨ। ਨੋ, ਯੂ ਸਪੋਜ਼ ਟੂ ਮੋਨੀਟਰ ਇਟ ਡੈਫੀਨਿਟਲੀ। ਕਿਉਂਕਿ ਮੇਰਾ ਸਿਸਟਮ, ਮੈਂ ਇਹ ਸਾਰੇ ਸਿਸਟਮ ਟਰਾਈ ਕਰ ਚੁੱਕਾ। ਬਹੁਤ ਸਾਰੇ ਲੋਕੀ ਕਹਿੰਦੇ ਆ ਕਿ ਮੈਂ ਵੀ ਪਹਿਲਾਂ ਇਹ ਬਿਲੀਵ ਕਰਦਾ ਹੁੰਦਾ ਸੀ ਕਿ ਇੱਕ ਵਾਰੀ ਸਟਾਪ ਲਾਸ ਲਾ ਲਿਆ, ਇੱਕ ਵਾਰੀ ਟੇਕ ਪ੍ਰੋਫਿਟ ਲਾ ਲਿਆ, ਲੈਟ ਇਟ ਰਨ। ਯੈਸ, ਇਟਸ ਸਟਿਲ ਟਰੂ। ਤੁਸੀਂ ਇਦਾਂ ਕਰ ਸਕਦੇ ਆ ਟ੍ਰੇਡਿੰਗ, ਪਰ ਜੇ ਤੁਸੀਂ ਆਪਣੇ ਆਪ ਨੂੰ ਬਚਾਉਣਾ ਆ, ਇਟ ਵਿਲ ਰਿਡਿਊਸ ਯੋਰ ਨੈਗੇਟਿਵ, ਇਟ ਵਿਲ ਰਿਡਿਊਸ ਯੋਰ ਲਾਸ ਮੋਰ ਦੈਨ 80%। ਜੇ ਤੁਸੀਂ ਮੇਰੇ ਵਾਲੀ ਸਟ੍ਰੈਟਜੀ ਦੇ ਨਾਲ ਟ੍ਰੇਡਿੰਗ ਕਰੋਗੇ। ਮੇਰੀ ਸਿੰਪਲ ਸਟ੍ਰੈਟਜੀ ਇਹੀ ਹੈ ਕਿ ਯੂ ਸਟਿਲ ਹੈਵ ਟੇਕ ਪ੍ਰੋਫਿਟਸ। ਮੇਰੇ ਕੋਲ 3 ਟੇਕ ਪ੍ਰੋਫਿਟ ਮੈਂ ਟਰਾਈ ਕਰਦਾ ਹੁੰਦਾ ਬਣਾਉਣ ਦੀ, 20 ਪਿਪਸ, 40 ਪਿਪਸ, 60 ਪਿਪਸ, ਜਾਂ 20 ਪਿਪਸ, 50 ਪਿਪਸ ਤੇ 100 ਪਿਪਸ। ਸੋ ਮੈਂ ਟਰਾਈ ਕਰ ਦਿੰਦਾ ਕਿ ਜਿਹੜਾ ਵੀ ਟ੍ਰੇਡ ਮੈਂ ਸਿਗਨਲ ਲੈਣਾ ਆ, ਉਹ ਮੈਂ ਕੈਲਕੂਲੇਟ ਪਿਪਸ ਦੇ ਹਿਸਾਬ ਨਾਲ ਉਹਦੇ ਟੇਕ ਪ੍ਰੋਫਿਟ 1, ਟੇਕ ਪ੍ਰੋਫਿਟ 2, ਟੇਕ ਪ੍ਰੋਫਿਟ 3 ਕਰਦਾ ਹੁੰਦਾ। ਠੀਕ ਹੈ। ਤੇ ਉਹਦਾ ਇੱਕ ਸਟਾਪ ਲਾਸ ਹੁੰਦਾ ਜਿਹੜਾ ਨੋਰਮਲੀ 60, 50 ਜਾਂ 70 ਰਾਉਂਡ ਮੈਂ ਰੱਖਦਾ ਹੁੰਦਾ, ਕਿ ਡਿਪੈਂਡ ਕਰਦਾ ਕਿ ਹਾਊ ਮਚ ਯੂ ਕੈਨ ਲੂਜ਼, ਹਨਾ। ਤੇ ਦ ਬੈਸਟ ਵੇ ਟੂ ਟ੍ਰੇਡ ਦੋ ਸਿਗਨਲ, ਜਿਹੜਾ ਤਰੀਕਾ ਮੈਂ ਲੱਭਿਆ, ਜਿਸ ਤਰੀਕੇ ਦੇ ਨਾਲ ਮੈਂ ਆਪ ਵੀ ਪੈਸਾ ਬਣਾਇਆ ਆ, ਆਈ ਡੂ ਕੀਪ ਐਨ ਆਈ ਔਨ ਟ੍ਰੇਡਸ। ਜਦੋਂ ਮੈਂ ਟ੍ਰੇਡ ਖੋਲਦਾ ਆ, ਸਟਾਪ ਲਾਸ ਲਾਤਾ, ਟੇਕ ਪ੍ਰੋਫਿਟ ਲਾਤੇ, ਰਾਈਟ, ਜਿਹੜਾ ਉਹਦਾ ਸਟਾਪ ਲਾਸ ਹੈ, ਦੈਟਸ ਦਾ ਮੋਸਟ ਇੰਪੋਰਟੈਂਟ ਥਿੰਗ ਟੂ ਵਾਚ। ਜਦੋਂ ਮੈਨੂੰ ਲੱਗ ਗਿਆ ਕਿ ਮੇਰਾ ਟ੍ਰੇਡ ਜਿਹੜਾ ਆ 10 ਪਿਪਸ ਉੱਪਰ ਚਲੇ ਗਿਆ, ਰਾਈਟ, 5-7 ਪਿਪਸ ਉੱਪਰ ਚਲੇ ਗਿਆ, ਆਈ ਟਰਾਈ ਟੂ ਪੁੱਟ ਸਟਾਪ ਲਾਸ ਟੂ ਦ ਐਂਟਰੀ। ਜਿਹੜੀ ਤੁਹਾਡੀ ਐਂਟਰੀ ਹੁੰਦੀ ਹੈ ਉਸ ਟ੍ਰੇਡ ਦੇ ਵਿੱਚ, ਤੁਸੀਂ ਸਾਨੂੰ ਉਹ MT5 ਦੇ ਉੱਤੇ ਆ ਜਾਂਦਾ ਕਿ ਤੁਸੀਂ ਇਸ ਐਂਟਰੀ ਦੇ ਉੱਤੇ ਟ੍ਰੇਡ ਖੋਲਾ ਆ, ਤੁਸੀਂ ਉਹ ਐਂਟਰੀ ਸਟਾਪ ਲਾਸ 'ਚ ਪਾ ਦੇਣੀ ਹੈ, ਉਹ ਨੰਬਰ। ਉਹਦੇ ਨਾਲ ਇਹ ਹੁੰਦਾ ਹੈ ਕਿ ਜੇ ਉੱਪਰ ਨੂੰ ਜਾਂਦਾ ਹੈ, ਜਾਈ ਜਾਣਾ, ਉਹਨੇ ਤੁਹਾਡੇ ਆਪਣੇ ਆਪ ਟੇਕ ਪ੍ਰੋਫਿਟ ਟ੍ਰਿਗਰ ਕਰ ਦੇਣੇ ਆ। ਠੀਕ ਆ। ਪਰ ਜੇ ਥੱਲੇ ਨੂੰ ਆ ਗਿਆ, ਜੇ ਮਾਰਕੀਟ ਸਿਚੁਏਸ਼ਨ ਚੇਂਜ ਹੋ ਗਈ, ਕੰਡੀਸ਼ਨ ਚੇਂਜ ਹੋ ਗਈ, ਪੇਅਰਸ ਨੇ ਡਿਫਰੈਂਟ ਡਾਇਰੈਕਸ਼ਨ ਲੈ ਲਈ, ਹੁਣ ਜਦੋਂ ਥੱਲੇ ਨੂੰ ਆ ਰਿਹਾ ਆ, ਉਹ ਜੇ ਸਟਾਪ ਲਾਸ ਤੁਸੀਂ ਲਾਇਆ ਆ ਐਂਟਰੀ ਤੇ, ਉਹਨੇ ਬਿਨਾਂ ਪ੍ਰੋਫਿਟ ਦਿੱਤੇ ਬੰਦ ਹੋ ਜਾਣਾ ਤੁਹਾਨੂੰ। ਠੀਕ ਹੈ। ਸੋ ਦੈਟ ਪ੍ਰੋਟੈਕਟਸ ਯੋਰ ਟ੍ਰੇਡ ਗੋਇੰਗ ਇਨਟੂ ਨੈਗੇਟਿਵ। ਤੇ ਉਹਦੇ ਨਾਲ ਜਿਹੜਾ ਆ ਉਹਦੇ ਨਾਲ ਇਹ ਹੁੰਦਾ ਕਿ ਤੁਹਾਡਾ ਜਿਹੜਾ ਲਾਸ ਆ, ਆਮ ਜਿਹੜੇ ਲੋਕੀ ਸੋਚਦੇ ਆ ਟ੍ਰੇਡਿੰਗ ਕਰਨ ਦਾ ਕਿ ਸਟਾਪ ਲਾਸ ਲਾ ਲਿਆ, ਟੇਕ ਪ੍ਰੋਫਿਟ ਲਾ ਲਿਆ, ਉਹਨੂੰ ਟੱਚ ਨਹੀਂ ਕਰਨਾ।
ਉਹਦੇ ਨਾਲ ਇਹ ਹੁੰਦਾ ਕਿ ਜੇ ਤੁਹਾਡਾ ਸਟਾਪ ਕਈ ਵਾਰ ਟ੍ਰੇਡ ਵਧੀਆ ਪ੍ਰੋਫਿਟ ਚੱਲ ਜਾਂਦਾ ਐਨ ਜੇ 20 ਪਿਪਸ ਦਾ ਤੁਸੀਂ ਟੇਕ ਪ੍ਰੋਫਿਟ ਲਾਇਆ ਆ ਉਹ ਮੰਨ ਲਾ 18 ਪਿਪਸ ਤੋਂ ਵਾਪਸ ਮੁੜਿਆ ਆ ਐਂਡ ਦੈਨ ਨਾਓ ਇਜ਼ ਗੋਨ ਬੈਕ ਟੂ -60 ਪਿਪਸ ਸੋ ਤੁਸੀਂ ਉਹ ਟ੍ਰੇਡ ਲਾਸ ਕਰਤਾ ਐਕਚੁਅਲੀ ਜਦ ਕਿ ਜੇ ਤੁਸੀਂ ਉਹਦਾ ਹੀ ਸਟਾਪ ਲਾਸ ਚੇਂਜ ਕਰਕੇ ਉਹਨੂੰ ਐਂਟਰੀ ਤੇ ਲੈ ਆਂਦੇ then you should have avoided that loss. So that's why I said you will reduce 80% of your losses if you trade with my strategy, how I'm trying to teach. I'm not the best. I don't say I'm the best or anything. ਪਰ ਮੈਂ ਜਿਹੜੀ ਵੀ strategy try ਕਰਦਾ ਆ ਮੈਨੂੰ ਇਹ ਹੁੰਦਾ ਕਿ ਹਾਂ it's working this way. ਸੋ ਮੈਂ ਉਹੀ ਚੀਜ਼ ਸਿਖਾਉਣ ਦੀ ਟਰਾਈ ਕਰਦਾ ਜਿਹਦੇ ਨਾਲ ਮੈਂ ਆਪ ਪੈਸੇ ਬਣਾਏ ਆ ਸੋ that's what I do. Sega Technology, I don't know about that stock. Maybe Finviz ਤੇ ਜਾਓ Finviz ਤੇ ਤੁਹਾਨੂੰ ਪਤਾ ਲੱਗ ਜਾਏਗਾ. No worries guys, no worries. I love you all. That's what it's all about, life. ਕਹਿੰਦੇ ਹੁੰਦੇ ਆ ਇਨਫੋਰਮੇਸ਼ਨ ਸ਼ੇਅਰ ਕਰੋ ਤਾਂ ਵੱਧਦੀ ਆ ਘਟਦੀ ਨਹੀਂ. ਮੈਂ ਕਦੀ ਕੋਈ ਇਦਾਂ ਦਾ ਟ੍ਰੇਡ ਸੀਕ੍ਰੇਟ ਨਹੀਂ ਰੱਖਦਾ ਹੁੰਦਾ ਜਿਹੜਾ ਮੈਨੂੰ ਕਈ ਵਾਰ ਲੋਕੀ ਬਹੁਤ ਲੋਕੀ ਆਪਣੇ ਲੋਕੀ ਕਹਿੰਦੇ ਹੁੰਦੇ ਆ ਹੋ ਤੂੰ ਤਾਂ ਸਾਰਾ ਕੁਝ ਲੋਕਾਂ ਨੂੰ ਦੱਸ ਦਿੰਦਾ ਆ ਸਾਰਾ ਕੁਝ ਨਹੀਂ ਦੱਸੀਦਾ ਹੁੰਦਾ ਆਪਣਾ ਸੀਕ੍ਰੇਟ ਰੱਖੀਦਾ ਹੁੰਦਾ. ਮੈਂ ਕਿਹਾ ਫੇਕ ਹੀ ਕਰ ਲੈਣਾ ਮੈਂ ਸੀਕ੍ਰੇਟ ਰੱਖ ਕੇ ਜੇ ਮੈਂ ਪੈਸੇ ਕਮਾਉਣਾ ਜੇ ਕੋਈ ਜੇ 100 ਬੰਦਾ ਫੋਲੋ ਕਰਦਾ ਉਹ ਚੋਂ 2 ਜਾਣੇ ਨੇ ਵੀ ਮੈਨੂੰ ਦੇਖ ਕੇ ਜਾਂ ਕਿਸੇ ਤਰੀਕੇ ਨਾਲ ਉਹਦੀ ਲਾਈਫ ਵਧੀਆ ਹੋ ਗਈ ਪੈਸੇ ਬਣਾ ਲੈ that will change bloody his life. ਉਹਦੀ ਫੈਮਿਲੀ ਦੀ ਲਾਈਫ ਚੇਂਜ ਹੋ ਗਈ ਕਿੰਨੀ ਉਹ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਕਿਸੇ ਦੀ ਲਾਈਫ ਬੈਟਰ ਕਰਤੀ ਆ ਹਨਾ. ਸੋ ਆਈ ਡੋਂਟ ਬਲੀਵ ਇਨ that all society things. I'm a rule breaker person. ਸੋ ਮੇਰੇ ਹਿਸਾਬ ਨਾਲ ਮੇਰਾ ਇਹੀ ਹੁੰਦਾ ਆ ਕਿ ਏਦਾਂ ਨਹੀਂ ਕਿ ਜਿੱਦਾਂ ਮੈਨੂੰ ਪੈਸੇ ਨਹੀਂ ਮਿਲਦੇ ਜਿਹੜੇ ਲੈਗਸੀ ਆ ਨੈਵਰ ਨੋਟਿਸ ਮਚ ਦੇ ਪੇ ਮੀ ਕਮਿਸ਼ਨ ਐਕਚੁਅਲੀ ਜਿਹੜੇ ਲੋਕੀ ਲੈਗਸੀ ਨਾਲ ਸਾਈਨ ਅਪ ਕਰਦੇ ਮੇਰੇ ਲਿੰਕ ਦੇ ਨਾਲ ਦੇ ਡੂ ਪੇ ਮੀ ਕਮਿਸ਼ਨ ਕਈ ਵਾਰ I think 20-30 ਪਾਉਂਡ ਦਿਹਾੜੀ ਦੇ ਬਣ ਹੀ ਜਾਂਦੇ ਆ ਖਿੱਚ ਤੂ ਕਰਕੇ ਕਈ ਵਾਰ ਜਿੱਦਾਂ ਓਬਵੀਅਸਲੀ ਡਿਪੈਂਡ ਕਰਦਾ ਆ I think they pay me like 2-3 ਪੈਨੀਆਂ ਜਦੋਂ ਲੋਕੀ ਟ੍ਰੇਡ ਕਰਦੇ ਆ ਕਈ ਵਾਰ 10 ਪੈਨੀਆਂ ਹੁੰਦੀਆਂ ਡਿਪੈਂਡ ਕਰਦਾ ਕਿ ਤੁਸੀਂ ਕਿੱਡੀ ਲੋਟ ਖੋਲਦੇ ਆ ਏਦਾਂ but I never bother about these commissions or anything and I'm not after these things. ਮੈਨੂੰ ਜ਼ਿਆਦਾ ਮੇਨ ਇਹ ਚੀਜ਼ ਹੁੰਦੀ ਆ ਕਿ ਜਿਹੜਾ ਪਲੇਟਫਾਰਮ ਮੈਂ ਸੁਜੈਸਟ ਕਰਦਾ ਆ ਜਾਂ ਜਿਹੜਾ ਪਲੇਟਫਾਰਮ ਮੈਂ ਲੋਕਾਂ ਨੂੰ ਦੱਸਦਾ ਆ ਉਹ ਮੈਂ ਯੂਜ਼ ਕੀਤਾ ਆ ਮੈਨੂੰ ਪਤਾ ਕਿ ਉਹ ਬੈਸਟ ਆ ਉਹ ਮੈਂ ਉਹਨੂੰ ਹਰ ਵੇਲੇ ਯੂਜ਼ ਕਰਦਾ ਆ ਮੈਨੂੰ ਪਤਾ ਕਿ ਉਹਦੀ ਦੂਜੇ ਕੰਪੇਅਰਿੰਗ ਟੂ ਹੋਰ ਜਿਹੜੇ ਪਲੇਟਫਾਰਮਸ ਆ ਉਹ ਕਿੱਦਾਂ ਇਹ ਵੀ ਲੈਗਸੀ ਨਾਲ ਵੀ ਮੈਂ ਜਦੋਂ ਜੁੜਿਆ ਸੀ I think I must have tried 5-6 different platforms. ਮੇਰੇ ਕੋਲ ਹੱਲੇ ਵੀ ਉਹਨਾਂ ਦੇ ਅਕਾਊਂਟ ਆ they sometimes send me emails and ਉਹਨਾਂ ਦੇ ਅਕਾਊਂਟ ਮੈਨੇਜਰ ਵੀ ਰਿੰਗ ਕਰਦੇ ਆ ਕਿ ਉਹ you can start trading with us back and stuff. ਪਰ you don't need to use too many. ਹੁਣ ਮੈਂ ਰੀਸੈਂਟਲੀ 1-2 ਪਲੇਟਫਾਰਮ ਹੋਰ ਟਰਾਈ ਕੀਤੇ ਆ ਉਹ ਮੈਂ ਆਪ 4-5 ਵੀਕਾਂ ਹੋਈਆਂ ਮੈਨੂੰ ਯੂਜ਼ ਕਰਦੇ ਨੂੰ ਜਸਟ ਸੋ ਆਈ ਕੈਨ ਰਿਕਮੈਂਡ ਇਟ ਟੂ ਦ ਪੀਪਲ ਜਿਹੜੇ ਮੈਨੂੰ ਲੱਗਦਾ ਕਿ ਛੋਟੇ ਇਨਵੈਸਟਰਸ ਆ ਜਿਨ੍ਹਾਂ ਨੇ 200-500 ਪਾਉਂਡ ਡਾਲਰ ਇਨਵੈਸਟ ਕਰਨਾ ਆ ਉਹਨਾਂ ਦੇ ਲਈ ਬਹੁਤ ਇੰਪੋਰਟੈਂਟ ਹੈ ਕਿ ਜਿਹੜੇ ਟ੍ਰੇਡਿੰਗ ਪਲੇਟਫਾਰਮ ਆ ਛੋਟੀਆਂ ਲੋਟਸ ਵਾਲਾ ਹੋਵੇ ਮਾਰਜਨ ਲੀਵਰੇਜ ਨਹੀਂ ਮਰਜੀ ਹੋਵੇ ਪਰ ਐਟਲੀਸਟ ਦੇ ਨੀਡ ਸਮਾਲਰ ਟ੍ਰੇਡਿੰਗ ਲੋਟ. ਸੋ ਜਿਹੜੇ ਇਹ 2 ਪਲੇਟਫਾਰਮ ਮੈਂ ਲੱਭੇ ਆ you can trade with them 0.01 lot so which is really good ਜੇ ਤੁਸੀਂ ਛੋਟੇ ਤੁਹਾਡੇ ਅਕਾਊਂਟ ਆ 250-500 ਪਾਉਂਡ ਆ ਇਦਾਂ ਕਰਕੇ ਹੈ ਨਾ it's really good for that. Even anybody even ਜੇ ਤੁਹਾਡੇ ਕੋਲ 1000 ਵੀ ਆ 5000 ਵੀ ਆ I still believe trading in smaller lots it helps you longer term to be good disciplined person. ਹਾਂ ਜੇ ਤੁਸੀਂ ਵੱਡੀ ਲੋਟ ਹੁੰਦੀ ਆ ਉੱਥੇ ਤੁਹਾਡੀ ਗਰੀਡ ਵੱਧ ਜਾਂਦੀ ਆ ਬਿਕੋਜ਼ ਉਦੋਂ ਫਿਰ ਲੀਵਰੇਜ ਜ਼ਿਆਦਾ ਹੁੰਦੀ ਆ ਵੱਡੀ ਲੋਟ ਦੇ ਨਾਲ ਤੁਹਾਡਾ ਪ੍ਰੋਫਿਟ ਵੱਡਾ ਹੁੰਦਾ ਤੇ ਤੁਸੀਂ ਗਰੀਡੀ ਛੇਤੀ ਹੋ ਜਾਂਦੇ ਉਹਦੇ ਚ ਫਿਰ ਉਹਦੇ ਚ ਹੁੰਦਾ ਕਿ you end up start taking wrong trades. ਹਾਂਜੀ USA ਦਾ ਮੈਂ ਹੱਲੇ ਵੀ ਲੱਭਦਾ ਪਿਆ USA ਦੀ ਮੈਂ ਇੱਕ ਐਪ ਟਰਾਈ ਕਰਦਾ ਆ ਮੈਂ ਉਹਨਾਂ ਨੂੰ ਜਦੋਂ ਮੈਂ ਤੁਹਾਨੂੰ ਦੱਸਦਾ ਮੇਰੇ ਪੁਆਇੰਟ ਕੀ ਹੁੰਦੇ ਜਦੋਂ ਮੈਂ ਕੋਈ ਵੀ ਸੌਫਟਵੇਅਰ ਜਾਂ ਕੋਈ ਵੀ ਟ੍ਰੇਡਿੰਗ ਬ੍ਰੋਕਰ ਮੈਂ ਟੈਸਟ ਕਰਦਾ ਆ ਮੈਨੂੰ ਸਾਰਿਆਂ ਨੂੰ ਜ਼ਿਆਦਾ ਇੰਪੋਰਟੈਂਟ ਇਹ ਹੁੰਦਾ ਹੈ ਕਿ ਉਹਨਾਂ ਦਾ ਸਵੈਪਿੰਗ ਫੀਸ ਕਿੰਨੀ ਆ ਉਹਨਾਂ ਦੀ ਸਪਰੈਡ ਕਿੰਨਾ ਆ ਉਹਨਾਂ ਦਾ ਓਪਨਿੰਗ ਐਂਡ ਕਲੋਜ਼ਿੰਗ ਟਾਈਮ ਮਤਲਬ ਉਹਨਾਂ ਦਾ ਜਿਹੜਾ ਆਫਟਰ ਮਾਰਕੀਟ ਬਿਫੋਰ ਮਾਰਕੀਟ ਸਾਰਾ ਹੀ ਪ੍ਰੀ ਮਾਰਕੀਟ ਉਹਨਾਂ ਦੀ ਟਾਈਮਿੰਗ ਕਿਹੜੀ ਆ ਉਹਨਾਂ ਦੀ ਓਵਰਨਾਈਟ ਚਾਰजेस ਹੈਗੇ ਜਾਂ ਨਹੀਂ ਹੈਗੇ
ਤੇ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ, ਤੇ ਜਿਹੜਾ ਉਦੋਂ ਸਾਰਿਆਂ ਨੂੰ ਇੰਪੋਰਟੈਂਟ ਪਾਰਟ ਹੁੰਦਾ ਕਿ ਕਸਟਮਰ ਸਰਵਿਸ ਕਿੱਦਾਂ ਦੀ ਹੈ ਉਸ ਕੰਪਨੀ ਦੀ। ਕਿਉਂਕਿ ਜਿੰਨੇ ਵੀ ਲੋਕੀ ਮੇਰੇ ਨਾਲ ਟ੍ਰੇਡਿੰਗ ਕਰਦੇ ਆ, ਸਾਰਿਆਂ ਨੂੰ ਇਹ ਪਤਾ ਕਿ ਹੁਣ ਲੈਗਸੀ ਨਾਲ ਵੀ ਕੋਈ ਗੱਲ ਹੁੰਦੀ ਆ, ਯੂ ਆਲਵੇਜ਼ ਸੇ, ਚਾਹੇ ਮੈਨੂੰ ਦੱਸਦੇ ਭਾਜੀ ਮੇਰਾ ਆ ਨਹੀਂ ਹੋਇਆ ਅਕਾਊਂਟ, ਮੇਰਾ ਆ ਨਹੀਂ ਹੋਇਆ, ਮੈਂ ਤੁਹਾਨੂੰ ਕਹਿੰਦਾ ਮਾਰਟਿਨ ਨੂੰ ਮੈਸੇਜ ਕਰੋ, ਕਿਉਂਕਿ ਮਾਰਟਿਨ ਉਹ ਕੰਪਨੀ ਦੇ ਲਈ ਕੰਮ ਕਰਦਾ। ਆਪਾਂ ਮਾਰਟਿਨ ਨੂੰ ਤਾਂ ਹੀ ਰੱਖਿਆ ਆਪਣੇ ਗਰੁੱਪ ਦੇ ਵਿੱਚ ਕਿ ਤਾਂ ਕਿ ਸਾਡੀ ਜਿਹੜੀ ਹੈਲਪ ਆ ਉਹ ਕੁਇਕਲੀ ਹੋ ਸਕੇ। ਐਂਡ ਦਿਸ ਇਜ਼ ਵੇਅਰ ਯੂ ਬਿਲਟ ਅਪ ਰਿਲੇਸ਼ਨਸ਼ਿਪਸ ਵਿਦ ਥੀਸ ਅਕਾਊਂਟ ਮੈਨੇਜਰਸ, ਹੈ ਨਾ। ਉਹਨਾਂ ਨੇ ਤਾਂ ਆਪਣਾ ਪੈਸਾ ਬਣਾਉਣਾ, ਦੇ ਵੋਂਟ ਹੈਲਪ ਯੂ ਫॉर ਫ੍ਰੀ ਐਟ ਆਲ। ਉਹਨਾਂ ਨੇ ਫ੍ਰੀ ਚ ਨਹੀਂ ਹੈਲਪ ਕਰਨੀ ਕਦੀ ਵੀ। ਉਹਨਾਂ ਨੇ ਹਮੇਸ਼ਾ ਜਦੋਂ ਤੁਸੀਂ ਟ੍ਰੇਡਿੰਗ ਕਰਦੇ ਆ ਜਾਂ ਤੁਸੀਂ ਡਿਪੋਜ਼ਿਟ ਕਰਦੇ ਆ, ਉਹਨਾਂ ਨੂੰ ਹਰੇਕ ਚੀਜ਼ ਦੇ ਵਿੱਚ ਕਮਿਸ਼ਨ ਮਿਲਦਾ ਆ। ਸੋ ਦੇ ਵਿਲ ਬੀ ਮੋਰ ਹੈਪੀ ਟੂ ਹੈਲਪ ਪੀਪਲ ਇਨ ਬਲਕ। ਪਹਿਲਾਂ ਨਾ ਕਰਦਾ ਹੁੰਦਾ ਸੀ, ਪਰ ਹੌਲੀ ਹੌਲੀ ਜਦੋਂ ਦੇਖਿਆ ਕਿ ਹਾਂ ਨੀਅਰਲੀ 400-500 ਬੰਦਾ ਟ੍ਰੇਡ ਕਰਦਾ ਇਕੱਠਾ, ਤਾਂ ਓਬਵੀਅਸਲੀ ਹੀ ਮੇਕਸ ਮਨੀ ਵਿਦ ਦੈਟ। ਸੋ ਉਹ ਫਿਰ ਦੈਨ ਦੇ ਜਸਟ ਹੈਲਪ। ਸੋ ਮੈਂ ਇਹ ਜ਼ਰੂਰ ਟਰਾਈ ਕਰਦਾ ਹੁੰਦਾ ਕਿ ਜਿਹੜੀ ਕੰਪਨੀ ਨਾਲ ਅਸੀਂ ਜੁੜੀਏ, ਜਿਹੜੀ ਮੈਂ ਰਿਕਮੈਂਡ ਕਰਾਂ, ਉਹਦੀ ਕਸਟਮਰ ਸਰਵਿਸ ਔਨ ਸਪੌਟ ਹੋਣੀ ਚਾਹੀਦੀ ਆ। ਜਿਹੜੀ ਅਮਰੀਕਾ ਦਾ ਮੈਂ ਪਲੇਟਫਾਰਮ ਲੱਭਿਆ ਸੀ, ਮੈਂ ਬਹੁਤ ਲੱਭ ਕੇ ਉਹ ਪਲੇਟਫਾਰਮ ਟਰਾਈ ਕਰਨਾ ਸ਼ੁਰੂ ਕੀਤਾ ਸੀਗਾ। ਇਟਸ ਬਿਟ ਐਕਸਪੈਂਸਿਵ ਐਜ਼ ਵੈਲ, ਦੈਟਸ ਆਈ ਵੋਂਟ ਲਾਈ ਟੂ ਯੂ। ਪਰ ਜਿਹੜੀ ਸਾਰਿਆਂ ਨੂੰ ਚੀਜ਼ ਮੈਨੂੰ ਲੈ ਡੁੱਬੀ ਇਹ ਆ ਕਿ ਉਹਨਾਂ ਨੂੰ ਈਮੇਲ ਭੇਜ ਦਿਓ, ਉਹਨਾਂ ਨੂੰ ਅਕਾਊਂਟ ਮੈਨੇਜਰ ਨੂੰ ਮੈਸੇਜ ਕਰ ਦਿਓ, ਇਟ ਡਜ਼ਨਟ ਰਿਪਲਾਈ ਫॉर ਗੁੱਡ ਫਿਊ ਡੇਜ਼। ਫਿਰ ਮੈਂ ਕਿਹਾ ਵਾਟਸ ਦ ਪੁਆਇੰਟ ਆਫ ਜਿਹੜੇ ਕੰਪਨੀਆਂ ਆਪਣੇ ਕਸਟਮਰਾਂ ਨੂੰ ਸਾਂਭ ਨਹੀਂ ਸਕਦੀਆਂ ਜਾਂ ਆਫਟਰ ਸਰਵਿਸ ਨਹੀਂ ਕਰ ਸਕਦੀਆਂ, ਆਈ ਡੋਂਟ ਥਿੰਕ ਸੋ ਆਈ ਵਿਲ ਕਨੈਕਟ ਵਿਦ ਦੈਟ ਕੰਪਨੀ। Don't worry, Pips is I can find a calculator for you guys. ਇੱਕ Pips ਦਾ ਕੈਲਕੂਲੇਟਰ ਹੁੰਦਾ ਆ, ਤੁਸੀਂ ਉਹਦੇ ਚ ਆਪਣੀਆਂ ਫਿਗਰਸ ਪਾ ਦੇਣੀਆਂ, ਐਂਡ ਦੈਨ ਇਟ ਗਿਵਸ ਯੂ ਦ ਕੈਲਕੂਲੇਸ਼ਨ ਕਿ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਆ, ਇੰਨਾ ਪ੍ਰੋਫਿਟ ਹੋਣਾ, ਇੰਨਾ ਲਾਸ ਹੋਣਾ ਆ। ਇਟਸ ਯੂ ਕਾਂਟ ਰੀਅਲੀ, ਉਹ ਬ੍ਰੇਨ ਦੇ ਵਿੱਚ ਪਿਪਸ ਬਹੁਤ ਸਾਰੀਆਂ ਸਹੀ ਤਰੀਕੇ ਨਾਲ ਕਈ ਵਾਰ ਨਹੀਂ ਪੈਂਦੀਆਂ ਨੇ, ਬਿਕੋਜ਼ ਐਵਰੀ ਜਿਹੜੀ ਪੇਅਰ ਹੁੰਦੀ ਹੈ ਇਸ ਡਿਫਰੈਂਟ ਐਂਡਿੰਗ, ਉਹਦੀ ਪੇਅਰ ਦੀ 5 ਨੰਬਰ ਹੁੰਦੇ ਆ, 6 ਹੁੰਦੇ ਡਿਜਿਟਸ, 2 ਡਿਜਿਟਸ ਹੁੰਦੇ ਆ। ਸੋ ਪਿਪਸ ਦੀ ਵੈਲਿਊ ਡਿਫਰੈਂਟ ਹੋ ਜਾਂਦੀ ਆ ਹਰੇਕ ਦੀ। ਸੋ ਵਿਦ ਦ ਕੈਲਕੂਲੇਟਰ ਯੂ ਕੈਨ ਐਗਜ਼ੈਕਟਲੀ ਸੀ ਕਿ ਉਹਦੀ ਕੈਲਕੂਲੇਸ਼ਨਸ ਕੀ ਆ। ਟ੍ਰੇਡਿੰਗ ਇਨ ਕੈਨੇਡਾ, ਆਈ ਵਿਲ ਟੈਲ ਯੂ ਟੁਮਾਰੋ। ਮੈਨੂੰ ਇਫ ਯੂ ਕੈਨ ਸੈਂਡ ਮੀ, ਜਿਨ੍ਹਾਂ ਨੇ ਨਹੀਂ ਹਲੇ ਸਟਾਰਟ ਕੀਤਾ, ਜਾਂ ਜਿਹਨੇ ਲੋਕਾਂ ਨੂੰ ਜਿਹੜੇ ਦ ਪੀਪਲ ਹੂ ਵਾਂਟ ਟੂ ਚੇਂਜ ਦ ਪਲੇਟਫਾਰਮ, ਮੈਨੂੰ ਇੰਸਟਾਗ੍ਰਾਮ ਤੇ ਅੱਜ ਨਾ ਕਰਿਓ ਪਲੀਜ਼। ਮੇਰੇ ਹਲੇ ਵੀ 40-50 ਮੈਸੇਜ ਪਏ ਆ ਰਿਪਲਾਈ ਕਰਨ ਵਾਲੇ। ਸੋ ਕੱਲ ਨੂੰ ਮੈਸੇਜ ਕਰਿਓ ਮੈਨੂੰ, ਤਾਂ ਕਿ ਫਿਰ ਮੈਂ ਕੱਲ ਦਾ ਦਿਨ ਇਹਨਾਂ ਚੀਜ਼ਾਂ ਤੇ ਸਪੈਂਡ ਕਰੂੰਗਾ। ਹਲੇ ਮੈਂ ਉਹ ਕੰਪਨੀਆਂ ਨਾਲ ਡੀਲ ਕਰਦਾ ਪਿਆ, ਸੋ ਆਮ ਵੇਟਿੰਗ ਫॉर them ਟੂ, ਉਹਨਾਂ ਨੂੰ ਮੇਰੇ ਜਿਹੜੇ ਰੈਫਰ ਲਿੰਕ ਹੁੰਦੇ ਆ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਬੰਦੇ ਮੇਰੀ ਰਿਕਮੈਂਡੇਸ਼ਨ ਨਾਲ ਆਏ ਆ। ਸੋ ਵਾਂਸ ਆਈ ਗੈਟ ਦ ਲਿੰਕਸ ਐਂਡ everything signed up, then I can pass those links to you guys to sign it up with them. ਮੇਰੇ ਕੋਲ ਅਕਾਊਂਟੈਂਟ ਆ ਜੀ। Yes, you can. I'm not sure if you can use ISA for trading. ਮੇਰੇ ਕੋਲ ਇਨਵੈਸਟਿੰਗ ISA ਹੈਗਾ ਆ, ਨਿਆਣਿਆਂ ਦੇ ਨਾਂ ਤੇ ਵੀ, ਆਪਣੇ ਨਾਂ ਤੇ ਵੀ ਆ। You can put up to 20K every year into that ISA. ਉਹ ਚ ਜਿੰਨਾ ਮਰਜ਼ੀ ਪ੍ਰੋਫਿਟ ਹੁੰਦਾ ਹੋਵੇ, you don't pay tax on it. ਉਹ ਕੈਸ਼ ISA ਤਾਂ it's just completely, you don't even need to tell anybody, government or anything, ਕਿਉਂਕਿ ਉਹ ਟੈਕਸ ਫ੍ਰੀ ਆ ਤੁਹਾਡਾ ਅਲਾਊਂਸ। ਸੋ ਤੁਸੀਂ ਚਾਹੇ ਉਹ 20,000 ਸਪੈਂਡ ਕਰਕੇ ਮਿਲੀਅਨ ਵੀ ਬਣਾ ਲਓ, you still don't need to pay tax on ISA, as far as I understand. ਬਾਕੀ ਟੈਕਸਿਸ ਜਿਹੜੇ ਮੇਰੇ ਅਕਾਊਂਟੈਂਟ ਦੇ ਆ, ਉਹਨੂੰ ਮੈਂ ਸਾਰੀਆਂ ਸਟੇਟਮੈਂਟਾਂ ਮੰਥਲੀ ਆਪਣੀਆਂ ਬੈਂਕ ਦੀਆਂ, ਆਪਣੀਆਂ ਟ੍ਰੇਡਿੰਗ ਜਿੰਨੀ ਮੈਂ ਕਰਦਾ ਆ, ਸਾਰੀਆਂ ਸਟੇਟਮੈਂਟਾਂ ਦੇ ਦਿੰਦਾ ਹੁੰਦਾ, ਐਂਡ ਦੈਨ ਹੀ ਡਜ਼ ਇਟ। ਆਈ ਨੈਵਰ ਆਸਕ ਹਿਮ ਅ ਕੁਐਸਚਨ। ਹਾਂਜੀ, ਮੈਂ ਟੈਲੀਗ੍ਰਾਮ ਗਰੁੱਪ ਚ ਪਾ ਦੂੰਗਾ ਕੈਲਕੂਲੇਟਰ, ਡੈਫੀਨਿਟਲੀ। ਨਹੀਂ, ਮੈਂ ਫਿਨਵਿਜ਼ ਦੀ ਮੈਂਬਰਸ਼ਿਪ ਨਹੀਂ ਲਈ, ਮੈਂ ਫ੍ਰੀ ਯੂਜ਼ ਕਰਦਾ, ਉਹ ਚ ਫ੍ਰੀ ਆ ਸਾਰਾ ਕੁਛ। ਆਈ ਡੋਂਟ ਈਵਨ ਨੋ ਵਾਈ ਯੂ ਨੀਡ ਮੈਂਬਰਸ਼ਿਪ, ਡੋਂਟ ਨੀਡ ਮੈਂਬਰਸ਼ਿਪ ਫਿਨਵਿਜ਼ ਦੀ, ਨੋ। It's still got a lot of data free. ਜੇ ਤੁਸੀਂ free data ਨਹੀਂ utilize ਕਰਦੇ, then you don't need a paid membership. ਜੇ ਤੁਸੀਂ free data utilize ਕਰਦੇ, now you need to grow more bigger, then ਤੁਸੀਂ membership pay ਕਰ ਸਕਦੇ ਆ, definitely. No worries, guys. Thank you. Thank you. ਮੈਂ ਵੀ ਬਹੁਤ ਲੇਜ਼ੀ ਹੋਇਆ, ਜਿਆਦਾ ਮੈਂ ਕੰਮ I'm just around trading, ਸਿਗਨਲ ਸਾਰਾ ਦਿਨ। ਮੇਰੇ ਤੋਂ ਕੋਈ ਵੀਡੀਓ ਵੀ ਨਹੀਂ ਬਣਦੀ, I'm so lazy now. ਸਾਰਿਆਂ ਨੇ ਮੈਨੂੰ ਕਈ ਵਾਰ ਮੈਸੇਜ ਕਰ, ਭਾਜੀ ਤੁਸੀਂ ਕੋਈ ਵੀਡੀਓ ਨਹੀਂ ਪਾਉਂਦੇ।
ਮੇਰੇ ਕੋਲ ਟਾਈਮ ਹੀ ਨੀ ਲੱਗਦਾ ਸਾਰਾ ਦਿਨ ਸਿਗਨਲ ਕਰਦੇ ਜਾਂ ਉਹਨੂੰ ਅਪਡੇਟ ਕਰਦੇ ਈਵਨ ਫਿਰ ਮੈਨੂੰ ਆਪ ਵੀ ਕਰਨੀ ਪੈਂਦੀ ਨਾ ਟ੍ਰੇਡਿੰਗ ਨਾਲ ਸੋ ਆਈ ਹੈਡ ਟੂ ਮੇਕ ਸ਼ੋਰ ਆਮ ਜਸਟ ਅਪ ਟੂ ਡੇਟ ਵਿਦ ਐਵਰੀਥਿੰਗ ਤੇ ਹੁਣ ਕਈ ਵਾਰ ਮੈਂ ਬਾਹਰ ਚਲ ਜਾਂਦਾ ਜਾਂ ਜਸਟ ਡੂਇੰਗ ਸਮਥਿੰਗ ਔਰ ਕਈ ਵਾਰ ਉਹ ਕਿੰਨਾ ਕੁਝ ਮਿਸ ਹੋ ਜਾਂਦਾ ਯੂ ਹੈਵ ਟੂ ਹੈਵ ਅ ਨੋ ਤੁਸੀਂ ਟ੍ਰੇਡਿੰਗ ਜਦੋਂ ਮਰਜ਼ੀ ਸ਼ੁਰੂ ਕਰ ਸਕਦੇ ਆ ਯੂ ਡੂ ਨੀਡ ਟੂ ਟੈਲ ਗਵਰਨਮੈਂਟ ਐਂਡ ਆਫ ਟੈਕਸ ਈਅਰ ਨੈਕਸਟ ਈਅਰ ਤੁਹਾਨੂੰ ਤੁਸੀਂ ਦੱਸਣਾ ਪੈਂਦਾ ਗਵਰਨਮੈਂਟ ਨੂੰ ਕਿ ਤੁਸੀਂ ਪਹਿਲਾਂ ਦੱਸ ਤੋਂ ਵਧੀਆ ਰਹਿੰਦਾ ਆ ਪਰ ਯੂ ਡੂ ਨੀਡ ਬਿਜ਼ਨਸ ਅਕਾਊਂਟ ਪਰ ਜੇ ਤੁਸੀਂ ਉਦਾਂ ਕੋਈ ਕੰਮ ਨਹੀਂ ਕਰਦੇ ਆਈ ਥਿੰਕ ਯੂਕੇ ਦਾ ਜਿਹੜਾ ਫ੍ਰੀ ਟੈਕਸ ਅਲਾਉਂਸ ਆ 12,700 ਸਮਥਿੰਗ ਆ ਜੇ ਤੁਸੀਂ ਇੰਨਾ ਕੁ ਕਮਾਉਂਦੇ ਆ ਸਾਲ ਦਾ ਫਿਰ ਤੁਹਾਨੂੰ ਡਿਕਲੇਅਰ ਕਰਨ ਦੀ ਲੋੜ ਨਹੀਂ ਪੈਂਦੀ ਪਰ ਜੇ ਤੁਸੀਂ ਉਹ ਤੋਂ ਜ਼ਿਆਦਾ ਕਮਾਉਂਦੇ ਆ ਦੈਨ ਯੂ ਹੈਵ ਟੂ ਡਿਕਲੇਅਰ ਇਟ ਇਦਾਂ ਹੁੰਦਾ ਹਾਂਜੀ ਕਿਡਸ ਆਰ ਫਾਈਨ ਥੈਂਕ ਯੂ ਲੂਸਿਡ ਇਜ਼ ਅ ਗੁੱਡ ਸਟਾਕ ਜਿੱਦਾਂ ਦੱਸਿਆ ਮੈਂ ਤੁਹਾਨੂੰ ਕਿ ਹੁਣ ਯੂਰਪ ਵਾਲਿਆਂ ਨੇ ਵੀ ਰਿਸਟ੍ਰਿਕਸ਼ਨ ਲਾਤੀ ਆ 2035 ਸਾਰੇ ਇੰਜਣ ਬੰਦ ਹੋ ਜਾਣੇ ਕੰਬੰਸ਼ਨ ਗॉड ਡੀਜ਼ਲ ਤੇ ਜਿਹੜੇ ਪੈਟਰੋਲ ਇੰਜਨ ਆ ਬੰਦ ਹੋ ਜਾਣੇ ਜਿਹੜੇ ਗ੍ਰੀਨ ਗੈਸਿਸ ਪ੍ਰੋਡਿਊਸ ਕਰਦੇ ਹੁੰਦੇ ਆ ਤੇ ਇਟਸ ਗੋਣਾ ਬੀ ਆਲ ਅਬਾਊਟ ਹਾਈਬ੍ਰਿਡ ਐਂਡ ਇਲੈਕਟ੍ਰਿਕ ਕਾਰਸ ਇਨ ਦ ਫਿਊਚਰ ਸੋ ਇਸ ਕਰਕੇ ਇਟਸ ਗੁੱਡ ਟੂ ਇਨਵੈਸਟ ਇਨਟੂ ਐਨੀ ਕੰਪਨੀਜ਼ ਦੋਜ਼ ਆਰ ਇਨ ਯੂਰਪ ਅਮਰੀਕਾ England, Neo, Tesla, Fisker, Lucid, um, um, Rivian भी maybe Rivian ਦਾ ਹਲੇ ਵੇਟ ਕਰੋ I think Rivian having some internal issues ਉਹਨਾਂ ਦਾ ਸਟਾਕ ਕਾਫੀ ਡਾਊਨ ਜਾ ਰਿਹਾ ਹਲੇ ਵੀ they getting hit quite a lot I'm not sure it might be a bad books in the companies ਜਾਂ ਉਹਨਾਂ ਦੀ ਜਿਹੜੀ reservations ਜਾਂ ਕੁਛ ਆ ਜਾਂ production issues ਆ they are having some issues within the company no if you're losing then you don't need to tell HMRC because you only need to tell ਮੈਨੂੰ ਨਹੀਂ ਪਤਾ I'm not tax advisor as far as I know if you're earning anything more than 12,700 something profit ਹੈ ਜਿੱਦਾਂ ਤੁਹਾਡੀ income ਆ then you need to declare your income after that no, it won't be extended. Definitely, they might even bring it more forward if UK people adapt electric car company electric cars quickly. Then they might bring the ban forward as well. Yeah, because at the moment UK government is the only government that want to electrify everything quickly. ਤਾਂ ਕਿ ਇਹ ਸਾਰਿਆਂ ਨੂੰ ਇਲੈਕਟ੍ਰਿਕ ਕਾਰਾਂ ਤੇ ਲਾ ਦੇਣ ਫਿਰ ਇਲੈਕਟ੍ਰਿਕ ਦੀਆਂ ਪ੍ਰਾਈਸਾਂ ਡਬਲ ਕਰ ਦੇਣ ਤੇ ਫਿਰ ਬੈਠ ਕੇ ਹੱਸਣ ਤੇ ਸਾਡੇ ਵਰਗੇ ਬੇਵਕੂਫ ਬੈਠੇ ਦੇਖਣਗੇ ਆਹ ਕੀ ਕਰ ਲਿਆ ਇੰਨਾ ਵਧੀਆ ਤੇਲ ਸਸਤਾ ਪੈਂਦਾ ਸੀ ਸਾਨੂੰ ਗੱਡੀ ਫੁੱਲ ਕਰਨ ਲਈ ਇਹ ਸਟ੍ਰੈਟਜੀ ਆ ਲੋਕਾਂ ਦੀ ਗਵਰਨਮੈਂਟ ਜਿਹੜੀਆਂ ਇਹਨਾਂ ਦੀ ਸਟ੍ਰੈਟਜੀ ਇਹ ਆ ਇਟਸ ਨਾਟ ਲਾਈਕ ਦੇ ਕੇਅਰ ਅਬਾਊਟ ਪਲੈਨਟ ਜਾਂ ਗ੍ਰੀਨ એનર્ਜੀ ਜਾਂ ਨਹੀਂ ਇਹ ਜਿਹੜੀਆਂ ਕਾਰਾਂ ਆ ਇਲੈਕਟ੍ਰਿਕ ਕਾਰਾਂ when they produce those electric cars they already done so much pollution to this world already produced so much CO2 into the environment that a petrol or diesel car does it in its all life ਠੀਕ ਆ ਇਹ ਸਰ ਪ੍ਰੋਡਕਸ਼ਨ ਦੇ ਵਿੱਚ ਹੀ ਇੰਨਾ CO2 ਪ੍ਰੋਡਿਊਸ ਕਰ ਦਿੰਦੀਆਂ ਇਲੈਕਟ੍ਰਿਕ ਕਾਰਾਂ ਸੋ ਜਿਹੜੀ ਇਹ ਗਵਰਨਮੈਂਟ ਦੀਆਂ ਸਕੀਮਾਂ ਕਿ ਹਾਂ ਅਸੀਂ ਪੋਲਿਊਸ਼ਨ ਘਟਾਉਣੇ ਜਾਂ ਕੁਛ ਆ ਇਟਸ ਆਲ ਅਬਾਊਟ ਕੰਟਰੋਲਿੰਗ ਜਦੋਂ ਇਲੈਕਟ੍ਰਿਕ ਕਾਰਾਂ ਹੋ ਜਾਣੀਆਂ ਦੈਨ ਇਲੈਕਟ੍ਰਿਕ ਪ੍ਰਾਈਸਿਸ ਆਰ ਇਨ देयर ਹੈਂਡਸ so they can double it up they can increase the tax on electricity and ਸਾਡੇ ਵਰਗੇ ਲੋਕਾਂ ਨੇ ਪੇ ਕਹਿਣਾ ਯਾਰ ਇਹ ਤਾਂ ਫੇਰ ਬੇਵਕੂਫ ਬਣਾ ਗਏ ਕਿਸੇ ਪਾਸੇ ਵੀ ਨਹੀਂ ਲੰਗੜ ਦਿੰਦੇ ਚੱਜ ਨਾਲ It will be, yeah. Especially the installing charges everywhere. I don't know if you go to Coventry or Milton Keynes. I recently visited there. They got this autonomous buses in their town. ਟੈਕਸੀਆਂ ਛੋਟੀਆਂ ਜਿਹੀਆਂ ਬਣਾਈਆਂ ਉਹਨਾਂ ਨੇ ਏਰੀਆ ਜਿੱਥੇ ਤੁਸੀਂ autonomous ਬੱਸਾਂ ਦੇ ਵਿੱਚ ਟਰੈਵਲ ਕਰ ਸਕਦੇ ਆ ਐਂਡ ਆਲਸੋ ਦੇ ਈਵਨ ਕੋਵੈਂਟਰੀ ਤੇ ਮਿਲਟਨ ਕੀਸ ਦੇ ਵਿੱਚ ਉਹਨਾਂ ਨੇ ਈਵਨ ਚਾਰਜਰ ਥਾਂ ਦੇ ਉੱਤੇ ਸੜਕਾਂ ਦੇ ਉੱਤੇ ਵੀ ਲਾਏ ਹੋਏ ਆ ਜਿੱਥੇ ਵੀ ਰੋਡ ਪਾਰਕਿੰਗ ਆ ਦੇ ਸਟਾਰਟ ਇੰਸਟਾਲਿੰਗ ਦੋ ਚਾਰਜਰ ਹਰੇਕ ਰੋਡ ਪਾਰਕਿੰਗ ਜਿਹੜੀਆਂ ਹੁੰਦੀਆਂ ਸਾਈਡਾਂ ਦੇ ਉੱਤੇ ਬਣੀਆਂ ਸੋ they are prepared so these are the model towns actually ਉਹ ਬਿਲਡ ਕਰ ਰਿਹਾ ਕਿ ਕਿੱਦਾਂ ਅਸੀਂ ਬਾਕੀ ਸਾਰੇ ਟਾਊਨਾਂ ਨੂੰ ਕਨਵਰਟ ਕਰਨਾ ਟੂ ਅਡੈਪਟ ਇਲੈਕਟ੍ਰਿਕ ਕਾਰਸ
So at the moment, they're trying with Milton Keynes and Coventry, which are the main town, to test electric cars, autonomous vehicles ਤੇ ਹੋਰ ਵੀ ਜਿੰਨੀਆਂ ਵੀ ਜਿਹੜੀਆਂ ਨਵੀਆਂ ਟੈਕ ਚੀਜ਼ਾਂ ਆ ਕਾਰਾਂ ਦੇ ਵਿੱਚ ਜਾਂ ਟਰੱਕਾਂ ਦੇ ਵਿੱਚ। M6 they trying to test the autonomous trucks as well। M6 ਦੇ ਉੱਤੇ ਉਹ ਟੈਸਟ ਕਰ ਰਹੇ ਆ। So they have in Midland they have created a big hub around us here, ਜਿੱਥੇ autonomous ਕਾਰਾਂ ਜਾਂ autonomous trucks ਵਗੈਰਾ ਕਰਦੇ ਆ ਚੈੱਕ। ਡੈਫੀਨੇਟਲੀ ਫਿਰ ਏਦਾਂ ਕਰਾਂਗੇ ਨਾ, ਹੁਣ ਆਪਾਂ ਤਾਂ ਪੰਜਾਬੀ ਆ, ਆਪਾਂ ਜੁਗਾੜੂ ਹੁੰਦੇ ਆ, ਆਪਾਂ ਤਾਂ ਫਿਰ ਨਾਲ 2-4 ਬੈਟਰੀਆਂ ਆਪਾਂ ਰੱਖ ਲੈਣੀਆਂ ਉੱਪਰ ਛੱਤ ਦੇ ਉੱਤੇ। ਦੈਟਸ ਇਟ। ਆਪਾਂ ਬਰਾਤ ਨਹੀਂ ਖੜਨੀ ਚਾਹੀਦੀ, ਕਿਸੇ ਦੀ ਲਾਈਫ ਖਰਾਬ ਹੋਣ ਜਾ ਰਹੀ ਆ, ਅਸੀਂ ਕਿੱਦਾਂ ਡਿਲੇ ਕਰ ਸਕਦੇ ਹਾਂ ਦੱਸੋ। Stock ਦੇ ਵਿੱਚ brother you are the not only one who's down 50%, there are people who down like 70%, 80% as well stock ਦੇ ਵਿੱਚ। So um, mostly it will market will recover, but it will take time now। ਹੈ it's these kind of events we see very rarely in our lifetimes। ਹੁੰਦੇ ਹੈਗੇ ਆ, every few years we do see these events। so it's not something ਜਦੋਂ COVID ਹੋਇਆ ਸੀ ਉਦੋਂ ਤੁਸੀਂ ਦੇਖਿਓ, I don't know how many people was involved that time। ਜਦੋਂ ਉਦੋਂ ਮਾਰਕੀਟ ਡਿੱਗੀ ਸੀ, ਉਦੋਂ ਦੇਖਣ ਵਾਲੀ ਸੀ ਮਾਰਕੀਟ, ਲੋਕੀ ਪਿੱਟਦੇ ਸੀ, ਲੋਕਾਂ ਨੇ ਸੁਸਾਈਡ ਕਰ ਲਿਆ, ਜਿਨ੍ਹਾਂ ਦੇ ਸਟਾਕ ਡੁੱਬ ਗਏ, ਇੱਕਦਮ ਹੀ ਮਾਰਕੀਟ ਕ੍ਰੈਸ਼ ਹੋ ਗਈ ਸੀਗੀ। at least this ਜਿਹੜੀ ਆ ਡਿਪ ਆਈ ਆ, it's not as bad as that dip ਇੱਕਦਮ ਹੀ, ਜਾਂ it's been slowly gradually coming down market, ਹੌਲੀ ਹੌਲੀ ਕਰਦੀ ਆਈ ਆ। so a lot of people had a chance to recover themselves and stuff। ਪਰ ਜਿੱਦਾਂ ਮੈਂ ਕਹਿੰਦਾ ਹੁੰਦਾ ਕਿ ਜੇ ਤੁਸੀਂ ਸਟਾਕ 'ਚ ਇਨਵੈਸਟ ਕਰਨਾ ਆ, always think of long term। don't you think ਕਿ ਤੁਸੀਂ overnight ਬਣ ਜਾਣਾ। ਇਹ ਜਿਹੜੇ overnight ਚੱਕਰਾਂ ਦੇ ਵਿੱਚ ਹੀ ਮਾਰਕੀਟ ਖਰਾਬ ਹੋਈ ਆ ਸਾਰੀ। ਇਹ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰਸ ਹੁੰਦੇ ਸੀ ਪਹਿਲਾਂ, ਹੁਣ ਤਾਂ ਉਹ ਸਾਰੇ ਪਤਾ ਨਹੀਂ ਕਿੱਥੇ ਚਲੇ ਗਏ। 5 ਸਟਾਕ, ਅੱਜ ਆਹ ਸਟਾਕ ਇੱਥੇ ਜਾਣਾ, ਆਹ ਸਟਾਕ ਇੱਥੇ ਜਾਣਾ, ਆਹ ਸਟਾਕ, ਉਹ ਪੈਨੀ ਸਟਾਕ ਲੋਕਾਂ ਨੂੰ ਦੱਸ ਦਿੰਦੇ ਸੀ। ਐਂਡ ਪੀਪਲ ਯੂਜ਼ ਟੂ ਗੋ ਮੈਡ ਐਟ ਇਟ ਕਿ ਉਹ ਆਹ ਬਾਏ ਕਰ ਲਓ, ਆਹ ਬਾਏ ਕਰ ਲਓ, ਆਹ ਇੱਥੇ ਚੱਲ ਜਾਣਾ, ਉੱਥੇ ਚੱਲ ਜਾਣਾ। ਐਂਡ ਸੋ ਮੈਨੀ ਪੀਪਲ ਲੋਸ ਮਨੀ ਔਨ ਇਨਟੂ ਦੋਜ਼ ਥਿੰਗਸ। ਐਂਡ ਇਹ ਹੁੰਦਾ ਆ ਥੋੜੇ ਚਿਰਾਂ ਬਾਅਦ ਮਾਰਕੀਟ ਦੇ ਵਿੱਚ ਇੱਦਾਂ ਦੀ ਕੋਈ ਨਾ ਕੋਈ ਨਵੀਂ ਸਕੀਮ ਜਾਂ ਗੈਟ ਰਿਚ ਕੁਇਕ ਚੀਜ਼ਾਂ ਆਉਂਦੀਆਂ ਆ ਜਿਹੜੀਆਂ ਲੋਕਾਂ ਨੂੰ ਬਹੁਤ ਤਬਾਹ ਕਰਦੀਆਂ। it's only thing I think that's what put me in the market। ਜਦੋਂ ਮੈਂ ਦੇਖਿਆ ਕਿ ਬਹੁਤ ਸਾਰੇ ਲੋਕੀ ਦਾ ਸਫਰ ਹੁੰਦੇ, I start making videos to tell people। ਮੈਨੂੰ ਬਹੁਤ ਸਾਰੇ ਲੋਕੀ ਕਹਿੰਦੇ ਨੇ ਤੂੰ ਵੀਡੀਓ ਬਣਾਇਆ ਕਰ, ਲੋਕੀ ਬਹੁਤ ਦੇਖਦੇ ਆ ਵੀਡੀਓ। I only used to help friends and stuff before ਤਾਂ ਪਰ it's really market is really weird। ਡੈਫੀਨੇਟਲੀ ਇਲੈਕਟ੍ਰਿਕ ਪ੍ਰੋਡਿਊਸਿੰਗ ਕੰਪਨੀ ਜਾਂ ਖਾਲੀ ਜ਼ਮੀਨਾਂ ਲੈ ਕੇ ਸੋਲਰ ਪੈਨਲ ਲਾਓ। ਸਪੈਸ਼ਲੀ ਕੰਟਰੀ ਲਾਈਕ ਇੰਡੀਆ, ਪੰਜਾਬ, ਕਿੰਨੇ ਖੇਤ ਖਾਲੀ ਪਏ ਲੋਕਾਂ ਦੇ, ਜਾਂ ਜਿਹੜੇ NRIs ਆ ਜਿਹਨਾਂ ਕੋਲ ਪੈਸਾ ਆ, ਉਹ ਇਨਵੈਸਟਮੈਂਟ ਕਰਨ ਦੇ ਲਈ ਜਗ੍ਹਾ ਲੱਭਦੇ ਆ। ਗੋ ਬੈਕ ਟੂ ਪੰਜਾਬ, ਸੋਲਰ ਪੈਨਲਾਂ ਦੇ ਪਲਾਂਟ ਲਾਓ ਉੱਥੇ, ਦੇਖੋ ਤਾਂ ਕਿੰਨਾ ਪੈਸਾ ਬਣਦਾ, ਲੋੜੇ ਦਾ ਪੈਸਾ ਬਣਨਾ ਸੋਲਰ ਪੈਨਲ ਦਾ। ਪੰਜਾਬ ਵਰਗੀ ਸਟੇਟ ਨੂੰ ਤਾਂ ਬਿਜਲੀ ਚਾਹੀਦੀ ਆ, ਤੇ ਉੱਥੇ ਤਾਂ ਉਹਨਾਂ ਦੀ ਆਪ ਦੀ ਬਿਜਲੀ ਨਹੀਂ ਪੂਰੀ ਹੋ ਰਹੀ। ਸੋ ਇਮੈਜਿਨ ਹਾਊ ਮੈਨੀ ਪੀਪਲ ਗੋਟ ਜ਼ਮੀਨਾਂ ਜਿਹੜੇ ਜਿਨ੍ਹਾਂ ਦੇ ਕੋਈ ਰਹਿੰਦੇ ਆ ਪਿੱਛੇ, ਜਾਂ ਜਿਹੜੇ ਆਪ ਲਾਈਕ। ਮੈਂ ਤਾਂ I think I've only been once in last 20 years to India। ਤੇ ਪਰ ਜਿਹੜੇ ਲੋਕੀ ਲਾਈਕ ਕਰਦੇ ਆ, it's good for them to go back। ਜੇ ਉੱਥੇ ਸੈੱਟ ਕਰਨਾ ਚਾਹੁੰਦੇ ਆ, solar plant is the best moving forward in long term, especially countries like India। Oh yes, and not in afford to lose, I would say। if you invested wisely, ਤੁਸੀਂ lose ਨਹੀਂ ਕਰੋਗੇ। if you invested into those low risk high reward ਜਾਂ low risk low reward ਵਾਲੇ stocks ਦੇ ਵਿੱਚ, ਜਿਹੜੀਆਂ ਵੱਡੀਆਂ ਕੰਪਨੀਆਂ ਆ, ਮੈਸਿਵ ਕੰਪਨੀਆਂ ਆ, they too big to fail, ਹੈ ਨਾ। ਜੇ ਤੁਸੀਂ ਇੱਦਾਂ ਦੇ ਕੰਪਨੀਆਂ ਸਟਾਕ, ਜੇ ਤੁਸੀਂ ਇਨਐਕਸਪੀਰੀਅੰਸ ਹੈ ਨਾ, ਤੇ ਕਦੀ ਵੀ ਕਿਸੇ ਦੇ ਮਗਰ ਲੱਗ ਕੇ ਸਟਾਕ 'ਚ ਨਾ ਇਨਵੈਸਟ ਕਰੋ। ਆਲਵੇਜ਼ ਸਰਚ ਅਬਾਊਟ ਦ ਕੰਪਨੀਜ਼, ਵੱਡੀਆਂ ਕੰਪਨੀਆਂ ਜਿਹੜੀਆਂ ਤੁਸੀਂ ਰੋਜ਼ ਇਹਨਾਂ ਦੇ ਪ੍ਰੋਡਕਟ ਯੂਜ਼ ਕਰਦੇ ਆ ਆਪ, ਤੁਹਾਨੂੰ ਲੱਗਦਾ ਕਿ ਤੁਸੀਂ ਉਹਨਾਂ ਦੇ ਪ੍ਰੋਡਕਟ ਕਦੀ ਵੀ ਸਟਾਪ ਨਹੀਂ ਹੋਣਗੇ ਯੂਜ਼ ਕਰਨ ਤੋਂ, ਹੈ ਨਾ। ਹੁਣ ਜਿੱਦਾਂ ਟੈਸਲਾ ਆ, ਮੰਨ ਲਓ ਬਹੁਤ ਸਾਰੇ ਲੋਕੀ ਟੈਸਲਾ ਕਾਰਾਂ ਲਈ ਜਾਂਦੇ ਆ,
ਬਹੁਤ ਸਾਰੀ ਨੈਗੇਟਿਵ ਪ੍ਰੈਸ ਵੀ ਹੁੰਦੀ ਟੈਸਲਾ ਬਾਰੇ, ਪਰ ਡਜ਼ ਦੈਟ ਮੂਵ ਦ ਟੈਸਲਾ ਓਨਰਸ, ਕਾਰ ਓਨਰਸ, ਕਿ ਅਸੀਂ ਕਾਰਾਂ ਵੇਚ ਦਈਏ ਕਿਉਂਕਿ ਉਹ ਇਹਨਾਂ ਦੀ ਆਹ ਨੈਗੇਟਿਵ ਪ੍ਰੈਸ ਆਈ? ਨੋ, ਨੋਬਡੀ ਸੈਲਸ ਟੈਸਲਾ ਕਾਰ। ਹਨਾ, ਸਾਡੇ ਕੋਲ ਸਾਰਿਆਂ ਕੋਲ ਲੈਪਟਾਪ ਆ, ਭਾਵੇਂ ਐਪਲ ਬਾਏ ਕਰ ਲਓ ਫੋਨ, ਸਾਰਿਆਂ ਕੋਲ ਐਪਲ ਆ, ਪਰ ਲੈਪਟਾਪ ਐਵਰੀਬਡੀ ਸਟਿਲ ਵਾਂਟ ਟੂ ਬਾਏ ਵਿੰਡੋਜ਼, ਬਿਕਾਜ਼ ਜੋ ਤੁਸੀਂ ਵਿੰਡੋ ਦੇ ਲੈਪਟਾਪ ਦੇ ਉੱਤੇ ਕਰ ਸਕਦੇ ਆ, ਐਪਲ ਲੈਪਟਾਪਸ ਵੋਂਟ ਬੀ ਏਬਲ ਟੂ ਡੂ। ਹਨਾ, ਸੋ ਇਟਸ ਅ ਲੋਟ ਆਫ ਡਿਫਰੈਂਟ ਥਿੰਗਸ ਜਿਹੜੀਆਂ ਹੁੰਦੀਆਂ ਲੌਂਗ ਟਰਮ ਦੇ ਵਿੱਚ ਸੋਚਣੀਆਂ ਕਿ ਆਹ ਪ੍ਰੋਡਕਟਸ ਯੂਜ਼ ਕਰਦੇ ਆ। ਹੁਣ ਇਹ ਕੰਪਨੀਆਂ ਮਾਈਕਰੋਸਾਫਟ, ਗੂਗਲ, ਤੁਸੀਂ ਰੋਜ਼ ਯੂਜ਼ ਕਰਦੇ ਗੂਗਲ, ਹਨਾ, ਕੋਈ ਇੱਦਾਂ ਦਾ ਦਿਨ ਨਹੀਂ ਹੋਣਾ ਮੇਰੇ ਖਿਆਲ ਨਾਲ ਜਦੋਂ ਅਸੀਂ ਕੋਈ ਚੀਜ਼ ਸਰਚ ਨਾ ਕਰਦੇ ਹੋਈਏ ਐਵਰੀਡੇ ਲਾਈਫ ਦੇ ਵਿੱਚ ਗੂਗਲ ਤੇ ਜਾ ਕੇ। ਸੋ ਯੂ ਨੀਡ ਟੂ ਨੋ ਕਿ ਤੁਹਾਡੀ ਲਾਈਫ ਦੇ ਅਰਾਊਂਡ ਕੀ ਕੰਮ ਕਰ ਰਿਹਾ, ਤੁਸੀਂ ਉਹ ਪ੍ਰੋਡਕਟ ਨੂੰ ਗਿਵ ਅਪ ਕਰੋਗੇ ਕਦੀ ਨਹੀਂ, ਦੈਨ ਗੋ ਐਂਡ ਇਨਵੈਸਟ ਇਨ ਦੈਟ ਕੰਪਨੀ। ਵਾਈ ਡੋਂਟ ਯੂ ਵਾਂਟ ਟੂ ਇਨਵੈਸਟ ਇਨ ਦੈਟ ਕੰਪਨੀ? ਦੈਟਸ ਡੈਫੀਨਿਟਲੀ ਕੋਕਾ ਕੋਲਾ। ਕੌਣ ਆ, ਜਿੰਨਾ ਮਰਜ਼ੀ ਤੁਸੀਂ ਘਰ ਦੇ ਵਿੱਚ ਰੂਲ ਬਣਾ ਲਓ, ਮੈਂ ਕੋਕ ਨਹੀਂ ਪੀਣਾ, ਮੈਂ ਆਹ ਨਹੀਂ ਪੀਣਾ, ਫੇਰ ਵੀ ਕੋਕ ਘਰ ਦੇ ਵਿੱਚ ਆਉਂਦਾ ਹੀ ਆ ਸਾਰਿਆਂ ਦੇ, ਯੂ ਨੋ। ਜਿੱਦਾਂ ਹੁਣ these are a low risk low reward ਕੰਪਨੀ, ਕੋਕਾ ਕੋਲਾ ਵਰਗੀ ਕੰਪਨੀ, ਇਹਦੇ ਚ ਬਹੁਤ ਜ਼ਿਆਦਾ ਪੈਸਾ ਡੁੱਬਦਾ ਨਹੀਂ ਐਂਡ ਬਹੁਤ ਜ਼ਿਆਦਾ ਵੱਧਦਾ ਨਹੀਂ, ਪਰ ਯੈਸ ਇਟ ਗਿਵ ਯੂ ਗ੍ਰੈਜੂਅਲ ਇੰਕਰੀਮੈਂਟ, ਬੈਂਕ ਨਾਲੋਂ ਜ਼ਿਆਦਾ ਤੁਹਾਡੀ ਰਿਟਰਨ ਮਿਲ ਜਾਂਦੀ ਫੇਰ ਵੀ। ਨੋਰਮਲੀ ਜਦੋਂ ਅਰਨਿੰਗਸ ਆਉਂਦੀਆਂ ਹੁੰਦੀਆਂ ਆ, ਉਹ ਟਾਈਮ ਬੈਸਟ ਹੁੰਦੇ ਆ, ਜਿੱਦਾਂ ਹੁਣ ਕੋਕਾ ਕੋਲਾ ਵਰਗੀ ਕੰਪਨੀ ਹੋ ਗਈ। When earnings comes, if you look at their past trends, they always had big hikes and then selling happen. So you take advantage of those earnings. ਤਾਂ ਹੀ ਮੈਂ earnings ਦੇ ਵਿੱਚ ਉਹ ਹੁਣ ਤਾਂ ਮੈਂ ਲਾਸਟ 2-3 ਮਹੀਨੇ ਚ ਮੇਰੀ ਸਟ੍ਰੈਟਜੀ ਬਹੁਤ ਜ਼ਿਆਦਾ, I think I've been involved too much into I'm so sorry. I'm involved too much into trading. ਪਰ ਮੈਂ ਪਹਿਲਾਂ earnings ਵੀ ਕਰਦਾ ਹੁੰਦਾ ਸੀਗਾ, because when I used to do on my own, ਮੈਂ ਏਦਾਂ ਸਟੈਪ ਬਣਾਏ ਹੁੰਦੇ ਸੀਗੇ, ਆਹ earnings ਹੋਣੀਆਂ ਇਸ ਵੀਕ, ਆਹ ਅੱਜ earnings ਹੋਣੀਆਂ। I used to take my time out and sit down and do things. ਹੁਣ I just don't get time. ਪਰ I made a lot of money in earnings. Earnings ਦੇ ਵਿੱਚ best time ਹੁੰਦਾ ਸਟਾਕ ਦੇ ਵਿੱਚ ਪੈਸਾ ਬਣਾਉਣ ਦਾ। Oh, I'm gonna go offline in a minute. I'm just I was sitting free. ਤੇ ਮੈਂ ਕਿਹਾ ਚਲ ਆਨਲਾਈਨ ਚੱਲਦੇ ਆ। Apple is definitely good buy. Yeah, definitely Apple is a good buy at the moment still. Investment ideas, income producing other than stocks. Oh, trading. We do trading, forex. Um, I don't know. I'll make all my money from stocks. Trading stocks, trading stocks. That's all I know. Don't know. Maybe can't think any really. Unless there's another people who want to comment on something. BTC next move, hard to expect at the moment. I think it'll be go a little bit down still. Kalu ਜਿਹੜੇ economic event ਆ, let's see what's happening and we take it from there really. ਪਰ I think ਹਲੇ ਵੀ pressure ਆ Bitcoin ਦੇ ਤੇ ਬਹੁਤ ਜ਼ਿਆਦਾ. There's not much buying. Obviously interest rate ਜਿੱਦਾਂ increase ਹੋਈ ਜਾਣੇ ਆ, market ਚੋਂ equity ਨਿਕਲ ਜਾਣੀ ਆ, and there will be less investment. People will be investing into secure investments. ਅੱਗੇ ਗੋਲਡ ਹੁੰਦਾ ਸੀ ਬਹੁਤ ਜ਼ਿਆਦਾ ਸਿਕਿਉਰ ਇਨਵੈਸਟਮੈਂਟ ਮੰਨਿਆ ਜਾਂਦਾ, ਪਰ ਰੀਸੈਂਟਲੀ ਗੋਲਡ ਹੈਜ਼ ਟੁਕ ਟਰਨਸ ਐਸ ਵੈਲ, ਆਈ ਥਿੰਕ ਵਿਦ ਦ ਬਿਟ ਕ੍ਰਿਪਟੋ ਮਾਰਕੀਟ ਕਮਿੰਗ ਇਨ ਮੇਨ ਸਟ੍ਰੀਮ, ਉਹਦੇ ਨਾਲ ਗੋਲਡ ਦੇ ਵਿੱਚੋਂ ਕਾਫੀ ਪੈਸਾ ਨਿਕਲ ਕੇ ਬਿਟਕੋਇਨ ਨਾਲ ਚਲੇ ਗਿਆ। ਸੋ ਨਾਓ ਐਟ ਦ ਮੋਮੈਂਟ ਬਿਟਕੋਇਨ ਐਂਡ ਗੋਲਡ ਆਰ ਫਾਈਟਿੰਗ ਵਿਦ ਈਚ ਅਦਰ ਬੇਸਿਕਲੀ ਟੂ ਹੈਵ ਅ ਮੋਨੋਪੋਲੀ ਇਨ ਦ ਮਾਰਕੀਟ, ਵਿਚ ਇਜ਼ ਨਾਟ ਗੋਇੰਗ ਟੂ ਹੈਪਨ। ਸੋ ਇਸ ਕਰਕੇ ਟ੍ਰੈਡੀਸ਼ਨਲ ਮਾਰਕੀਟ ਜਿਹੜੀ 2-4 ਸਾਲ ਪਹਿਲਾਂ ਹੁੰਦੀ ਸੀਗੀ, ਇਟਸ ਆਲ ਚੇਂਜ ਨਾਓ ਰੀਸੈਂਟਲੀ ਫਰਮ ਲਾਸਟ 2-3 years. ਡੈਫੀਨਿਟਲੀ ਯਾ, ਜਿੱਦਾਂ ਹੁਣ ਤੁਸੀਂ ਕੋਈ ਵੀ ਸਟਾਕ ਡਿਪ ਚ ਬਾਏ ਕਰਦੇ ਆ ਇਹਨਾਂ ਦਿਨਾਂ ਦੇ ਵਿੱਚ, ਮੋਸਟ ਆਫ ਦ ਸਟਾਕ ਆਰ ਐਟ ਦੇਅਰ ਲੋਐਸਟ ਲੈਵਲਸ ਐਟ ਦ ਮੋਮੈਂਟ। ਸੋ ਯੂ ਜਸਟ ਅੰਡਰਸਟੈਂਡ ਕਿ ਜੇ ਤੁਸੀਂ ਸਾਰੀ ਕੰਪਨੀ ਦਾ ਸਟਾਕ ਲੋ ਲੈਵਲ ਤੇ, ਯੂ ਬਾਏ ਇਟ ਨਾਓ, ਯੂ ਡੋਂਟ ਨੀਡ ਦ ਮਨੀ ਫॉर ਲੌਂਗ ਟਾਈਮ ਐਂਡ ਲੈਟ ਦ ਸਟਾਕ ਗਰੋ, ਦੈਟਸ ਇਟ।
saal, 2 saal, 4 saal, you will be laughing, when even all these stocks go back to their normal levels, you will be still making more than double the money. ठीक है? Okay जी guys, I'm gonna sign out now. I'll speak to you guys soon again. Thank you. Bye everybody.